जस पंजाबी देखते हुए सारे दर्शकों मेरे वालों प्यार भरी सत श्री अकाल। स्वागत प्रोग्राम अज का मुद्दा दे विच मैं तुहाडी होस्ट आशमिता। अज आपां अर्थ डे मना रहे हैं, बट इहदे विच मनाण जोगा कुछ इन्ना है नहीं। जो इनवायरमेंट का हाल अज होया होया, तुसीं इह कह सकते हो कि जो कोविड महामारी है वह साडी इनवायरमेंट की किस तरह की ट्रीटमेंट रही है उहदे करके ही आई है। ये प्रूवन फैक्ट है कि कोविड की महामारी जो कुछ जानवरों के इंटरैक्शन इंसानों के नाल करके आई है, वो इस करके आई है बिकॉज इंसान जानवरों की एरिया दे विच ज़्यादा डिवेलप कर रहा है, साड़ी पॉपुलेशन ही ज़्यादा वध रही है। जिस तरह इस दुनिया का वैदर चेंज हो रहा है, एक्सट्रीम वैदर सानू वेखन मिलिया पिछले साल, भावें वह फ्लड्स होन, सुनामीज होन, सर्दी गर्मी, या जिस तरह कैलिफोर्निया दे विच वाइल्ड फायरस होन जो हिस्टोरिक लैवल्स से पिछले साल सानू वेखन मिलिया। दीज आर ऑल आर रिजल्ट्स ऑफ द इनवायरमेंट। अज की डेट दे विच जिथे इंडिया नू ऑक्सीजन की कमी पै रही है, ऑक्सीजन की उन्हां दे कोल ऑक्सीजन नहीं हैगा, जो चीज़ आपां मैनू लगता सब तो ज़्यादा ग्रांटिड लेंदे हैं उहदी कमी पै रही है। इट्स बिकॉज ऑफ हाउ वी ट्रीट द इनवायरमेंट। सो अर्थ डे दे विच इस साल आई थिंक सानू सारियां नू सब तो पहले ये सोचना चाहिए कि जो सानू एक अलौती अर्थ हैगी उहदा आपां ख्याल किदां रख रहे हैं। साडे अपने गुरुआं ने सानू 500 साल पहले कहा सी कि पवन गुरु पानी पिता माता धरत महत, बट लगता नहीं है कि साडे एक्शनस उस टीचर नू फॉलो कर रहे हैं। इन एनी केस, US President Joe Biden ने इस अर्थ डे ते एक वर्चुअल समिट अरेंज किया जिहदे विच दुनिया के सारे लीडर्स नू इनवॉल्व करके उन्होंने अपने वालों यूनाइटेड स्टेट्स की नवी प्रायोरिटी क्लाइमेट चेंज नू एड्रैस करन दा एक वादा किया। प्रेजिडेंट बाइडन ने इस समिट दे विच यूनाइटेड स्टेट्स दे वालों ना कि सिर्फ ये कहा कि जिथे पिछले 4 साल दे विच क्लाइमेट ते इनवायरमेंट इस कंट्री दी प्रायोरिटी नहीं सीगी, हुन ओ एक प्रायोरिटी बन गई है। उन्होंने ये भी कहा, काफ़ी वड्डे लैवल ते एक एम्बिशियस प्रपोजल अपने वालों सबमिट की कि यूनाइटेड स्टेट्स वादा करता है कि बाय द एंड ऑफ द डेकेड ए कंट्री अपने ग्लोबल गैस इमिशंस नू अद कर दूगा, वो खत्म बाय हाफ ऑफ व्हाट दे वर इन 2005। ये बहुत वड्डी तुसी कह लो एम्बिशियस प्लान है, ते जो कंट्रीज मतलब बहुत ही तेज़ी दे नाल इस प्लान पिछे उन्होंने अपनी सपोर्ट पाई, द ऑबवियस एक्टर्स कैनेडा, यूरोप, ब्रिटेन, जापान, ते जो कंट्रीज ने कोई ज़्यादा ये ते रिएक्ट किया ना, अपने कोई प्रोमिसज किए, ऑलसो ऑबवियस एक्टर्स चाइना, रशिया, इंडिया। बट अज मैं तुहाडे नाल गल करना चाहती हूँ डोमैसटिकली यूनाइटेड स्टेट्स दे विच किस तरह का रिएक्शन होया इस नवे प्रोमिस नू लैके, इस नवी प्रपोजल नू लैके, बिकॉज इन प्रपोजल्स दे विच दो वड्डे पक्ष निकलदे है। एक तो ऑफकोर्स पोलिटिकल, एट द एंड ऑफ द डे भावें जो अर्थ है, इनवायरमेंट है, साडी सारियां दी सांझी है, इस चीज़ ते एक्ट करन लई प्रेजिडेंट बाइडन नू पोलीटिकल कंसेंसिस की लोड़ होएगी। तो ऑफकोर्स रिपब्लिकन पार्टी वालों ऑलरेडी रिएक्शनस काफ़ी ऑबवियस तरीके सानू वेखन मिले। रिपब्लिकनस ने कहा कि इन्हों के ये प्लान इलीगल हैं, अनरियलिस्टिक हैं, गैर कानूनी, नामुमकिन हो ही नहीं सकते, इदा तुसी किदा कर सकते हो, यहोजी स्टेटमेंट्स रिपब्लिकनस वालों सुनने मिली। बट मैं थोड़ा जहा फोकस करना चाहती हूँ डेमोक्रेटिक पार्टी पर, बिकॉज डेमोक्रेटिक पार्टी के विच भी जो प्रोग्रेसिव विंग है, जिदा बर्नी सैंडर्स, अलेक्जेंड्रिया ओकासियो कॉर्टेज, जिन्होंने ग्रीन न्यू डील ऑथर की है, उन्होंने प्रमोट कर रहे हैं, कि वह सहमति रखते हैं प्रेजिडेंट बाइडन के इस नवे प्लान के नाल, कि उन्होंने लगता है कि दिस इज़ अ गुड फर्स्ट स्टैप और इट्स नॉट इनफ। दूजी चीज़ जो दूजा पक्ष इस मुद्दे दे विच बहुत वड्डे लैवल ते सानू वेखन नू मिलेगा वो हैगी इहदी एकनॉमिक रैमीफिकेशनस, बिकॉज वंस अगेन जो तुसी इनवायरमेंट की गल करते हो उहदे विच एकनॉमिक कॉन्सिक्वेंसिस बहुत वड्डे लैवल ते वेखन नू मिलदे आ। ते एकनॉमिकली स्पीकिंग प्रेजिडेंट बाइडन दे अज दे इस प्लेज दे विच अगर एक सैक्टर सब तो ज़्यादा अफेक्ट होएगा वो ट्रांसपोर्टेशन है। ही इज़ टारगेटिंग फॉसल फ्यूल्स एंड ही इज़ सेइंग कि जो व्हीकल्स हन उन्हां नू क्लीन एनर्जी अपनानी पाओगी, एनर्जी एफिशिएंट व्हीकल्स अपनाने पैनगे। सो ट्रांसपोर्टेशन इंडस्ट्री किस तरह अफेक्ट हो रही है इन नवे प्रपोजल्स नू लैके, इन सारी चीज़ों पर डिस्कशन करांगे। बहुत ही वधिया पैनल साडे नाल जुड़े है, पोलीटिकल एंगल भी एड्रैस होएगा, खास करके प्रोग्रेसिव विंग का की ओपीनियन है इस नवी प्रपोजल नू लैके, ट्रांसपोर्टेशन इंडस्ट्री का की ओपीनियन है, उन्होंने साइड तो कोई सानू ज्वाइन करेंगे, ते मोस्ट इंपॉर्टेंटली
प्रॉमिस तो सिर्फ एक प्रॉमिस है, एक वादा है, एक प्रॉमिस नूं तुसीं एक प्रैक्टिकल एक्शन किस तरह उहनूं कन्वर्ट करदे हो उहदी गल होएगी। एक इंडस्ट्री रेगुलेटोरी एक्सपर्ट भी साडे नाल जुड़नगे इस विषय ते अपनी एक्सपर्ट इनसाइट शेयर करन लई। सो लाइक आई सैड, गुड प्रोग्राम, पैक्ड फुल हाउस, लॉट्स ऑफ गेस्ट एंड लॉट्स ऑफ गुड इनफॉर्मेशन। तुसीं किथे ना जाओ, इत्थे एक छोटी जी ब्रेक लई रुकदे हां। कन्वर्सेशन इस तरह जारी रहेगी ब्रेक तो उस पार। ब्रेक तो बाद सारे का स्वागत। तुसीं वेख रहे हो प्रोग्राम अज दा मुद्दा, गल हो रही है क्लाइमेट चेंज दी, ते किस तरह प्रेजिडेंट बाइडन दे नवे क्लाइमेट प्रपोजल्स जो उन्होंने इस क्लाइमेट समिट दे विच अनाउंस किए हैं, किन्ने को रियलिस्टिक है, किन्ने अचीवेबल हैं, ते किस तरह का फीडबैक मिल रहा उन्होंने, खास करके पोलिटिकली। जिस तरह तुहानू दस्सिया इस चीज़ से दो वड्डे साइड्स मतलब स्प्लिट होकर उभर रहे हैं। एक तो पोलिटिकल इंपैक्ट, पोलिटिकल फीडबैक, किस तरह पोलिटिकली रिपब्लिकन्स डेमोक्रैट्स प्रेजिडेंट बाइडन दे इस प्लान ते अपना ओपीनियन शेयर कर रहे, पर दूजे पासे एकनोमिकली किस तरह का इंपैक्ट होएगा यूनाइटेड स्टेट्स की इंडस्ट्री नू, खास करके जिते ट्रांसपोर्टेशन ते कुछ एहोजे बिजनेसिस की गल आती है जो स्पेसिफिकली टारगेटेड होंगे एज पर द न्यू प्रपोजल्स। बट फर्स्ट पोलिटिकली गल करते हैं कि किस तरह का फीडबैक, किस तरह की रिवरबरेशनस वेखन नू मिल रही हैं पोलिटिकल सर्कल्स दे विच इन नवे प्रपोजल्स नू लैके। इस चीज़ से कॉमेंट currently sad nal jude han recurring guest, we love having him on, Amar Singh Shergill from California. Sab to pehle Amar Singh ji, toda program de vich swagat, sat sri akal. Sat sri akal ji, good to have you back, a progressive caucus chair of the California Democratic Party. Tusi jo progressive wing hega Democratic Party da ode behalf te hamesha sad nal jud ke kuch opinions te insights share karde ho. Amar ji, you know, jithe da Republicans da reaction aanda hai President Biden de in proposals de, it's pretty obvious, right? Republicans ne kiya ki eh jo nave targets han oh gair kanuni hai te namumkin hai, right? They're both illegal, illegal and unrealistic. Those are some of the sound bites we're hearing. Of course, the Democrats largely in support hege President Biden din proposals they, but I want to hear about the progressive wing. Sab to pehle jo a climate summit hai, you know, what do you feel it represents the United States taking a new direction, or do you feel that it's just a U-turn on the last 4 years? ਪਹਿਲੀ ਚੀਜ਼ ਆ ਕਿ ਭਾਵੇਂ ਤੁਸੀਂ ਹੈਗੇ ਪ੍ਰੋਗਰੈਸਿਵ ਜਾਂ ਤੁਸੀਂ ਹੈਗੇ ਬਾਈਡਨ ਦੇ ਬੰਦੇ ਜਾਂ ਬਰਨੀ ਦੇ ਬੰਦੇ, ਪਹਿਲਾਂ ਸ਼ੁਕਰ ਉਹਨਾਂ ਨੂੰ ਆਪਣੇ ਵੋਟਰਾਂ ਨੂੰ ਜਿਨ੍ਹਾਂ ਨੇ ਰਲ ਮਿਲ ਕੇ ਆਪਣੇ ਇੱਕ ਡੈਮੋਕਰੈਟ ਵਾਪਸ ਲੈ ਕੇ ਆਉਂਦਾ ਉੱਥੇ ਵਾਈਟ ਹਾਊਸ ਵਿੱਚ, ਤਾਂ ਕਿ ਵੀ ਕੈਨ ਈਵਨ ਹੈਵ ਦਿਸ ਡਿਸਕਸ਼ਨ, ਕਿਉਂਕਿ ਯੂ ਨੋ ਨਾਓ ਵੀ ਬਿਲੀਵ ਇਨ ਸਾਇੰਸ, ਪਹਿਲਾਂ ਤਾਂ ਇਹ ਗੱਲ ਚੱਲਦੀ ਨਹੀਂ ਸੀ, ਯੂ ਨੋ ਵੀ ਵਰ ਜਸਟ ਇਗਨੋਰਿੰਗ ਵਾਟ ਵਰ ਦੀ ਆਬਵੀਅਸ ਫੈਕਟਸ। ਸੋ ਪਹਿਲਾਂ ਉਹਨਾਂ ਦਾ ਸ਼ੁਕਰ, ਅਤੇ ਫਿਰ ਜਿਹੜਾ ਤੁਸੀਂ ਸਵਾਲ ਪੁੱਛਿਆ ਹੈਗਾ ਆਪਣੇ ਪੋਲੀਟੀਕਲ ਬਾਰੇ, ਯੂ ਨੋ ਦੇਰ ਇਜ਼ a massive challenge ahead, kyunki jehda Biden ne announce kita, it is an amazing new step. ਅਤੇ ਅਸੀਂ ਤੁਸੀਂ ਦੇਖਿਆ ਕਿ ਸਾਰੇ ਦੁਨੀਆ ਦੇ ਜਿਹੜੇ ਲੀਡਿੰਗ ਨੇਸ਼ਨਸ ਉਹਨਾਂ ਨੇ ਰਲ ਮਿਲ ਕੇ ਅਨਾਊਂਸਮੈਂਟ ਕੀਤਾ, ਐਂਡ ਯੂਵ ਸੀਨ ਕੈਨੇਡਾ, ਜਪਾਨ, ਯੂਰਪ, ਐਂਡ ਇਟਸ ਗ੍ਰੇਟ ਟੂ ਫਾਈਨਲੀ ਸੀ ਐਨ ਅਮੈਰੀਕਨ ਲੀਡਰ ਸਟੈਂਡਿੰਗ ਵਿਦ ਦੈਮ ਔਨ ਦੀਸ ਇਸ਼ੂਜ਼। ਬਟ ਇਟਸ ਗੋਇੰਗ ਟੂ ਬੀ ਏ ਬਿਗ ਬੈਟਲ ਅਹੈਡ। Even the items which he is targeting, they're not going to get done without you know, many of them without pushing through the Senate, and we need a you know, a commitment to get rid of the filibuster in order to pass many of these. Shergill ji, I'm glad you mentioned this, because you know, some of the reporting that we're seeing today, oh ehi cheez te focus kar rahi hai ki President Biden de jo aaj pledge sigi oh bahut vadhiya hai, it's a good first step, Paris climate accord de vich sada fir ik wari shamil hona, it's a positive overall step, but aaj di date de vich eh sirf promises hi hage, legislatively consensus te ethe जो गवर्नमेंट हैगी बाईपार्टिजन किसी ना किसी हद तक अप्रूवल इन चीज़ों लेना पाऊगा। रिपब्लिकन चैलेंजेस वंस अगेन आर प्रीटी ऑबवियस, प्रोग्रेसिव विंग वालों, यू आर मैंबर ऑफ दिस विंग, तुसी सहमत हो प्रेजिडेंट बाइडन दे इन प्रपोजल्स दे नाल, या तुहानू लगता है वो होर कुछ कर सकते हैं या करना चाहिए सी उन्होंने एसेंशली टू मेकअप फॉर लॉस्ट टाइम? पहली चीज सोचो कि ਕੋਈ ਵੀ ਆਪਣੀ ਯੂਨਾਈਟਿਡ ਸਟੇਟਸ ਹਿਸਟਰੀ ਦੇ ਵਿੱਚ ਜਦੋਂ ਕੋਈ ਵੀ ਕਾਮਯਾਬੀ ਹੁੰਦੀ ਹੈ, ਕੋਈ ਵੀ ਪ੍ਰੋਗਰੈਸ ਹੁੰਦਾ ਨਾ, ਉਹ ਸ਼ੁਰੂ ਇਸ ਪ੍ਰੋਮਿਸ ਨਾਲ ਹੁੰਦਾ ਦੈਟ ਵੀ ਵਿਲ ਸਟਾਰਟ ਟਾਕਿੰਗ ਅਬਾਊਟ ਦੀਸ ਥਿੰਗਸ, ਵੀ ਵਿਲ ਕਮਿਟ ਟੂ ਦੀਸ ਥਿੰਗਸ। ਸੋ ਬਾਈਡਨ ਹੈਜ਼ ਮੇਡ ਦੈਟ ਪ੍ਰੋਮਿਸ ਨਾਓ, ਐਂਡ ਦੈਟਸ ਦ ਫਰਸਟ ਸਟੈਪ।
ਪਰ ਇਸ ਤੋਂ ਬਾਅਦ ਨਾ ਜਿਹੜੀ ਆਰਗੇਨਾਈਜ਼ਿੰਗ ਸਾਡੀ ਕੈਂਪੇਨ ਹੋਣੀ ਚਾਹੀਦੀ ਹੈ ਦੈਟ ਇਜ਼ ਅ ਮੈਸਿਵ ਐਫਰਟ ਹੀ ਇਜ਼ ਗੋਇੰਗ ਟੂ ਨੀਡ ਦ ਪ੍ਰੋਗਰੈਸਿਵ ਵਿੰਗ ਐਂਡ ਤੁਸੀਂ ਦੇਖਿਆ ਹੋਗਾ ਅੱਜ ਦੈਟ ਅ ਲੋਟ ਆਫ ਪ੍ਰੋਗਰੈਸਿਵਸ ਆਰ ਨਾਟ ਹੈਪੀ ਦੈਟ ਦੈਟ ਥੀਸ ਟਾਰਗੇਟਸ ਦੇ ਜਸਟ ਡੋਨਟ ਗੋ ਫਾਰ ਇਨਫ ਐਂਡ ਵੀ ਵਿਲ ਕੰਟੀਨਿਊ ਵਰਕਿੰਗ ਔਨ ਪ੍ਰੈਜ਼ੀਡੈਂਟ ਬਾਈਡਨ ਔਨ ਦੋਜ਼ ਇਸ਼ੂਜ਼ ਬਟ ਲੈਟਸ ਨਾਟ ਇਗਨੋਰ ਦੈਟ ਦੇਰ ਇਜ਼ ਅ ਲੋਟ ਆਫ ਪ੍ਰੋਗਰੈਸ ਜਸਟ ਇਨ ਦੀ ਅਨਾਊਂਸਮੈਂਟ ਟੂਡੇ ਐਂਡ ਵੀ ਆਰ ਵੈਰੀ ਹੈਪੀ ਅਬਾਊਟ ਦੈਟ ਜੀ ਐਂਡ ਵਾਂਸ ਅਗੇਨ ਯੂ ਨੋ ਜਿੱਥੇ ਪ੍ਰੋਗਰੈਸਿਵ ਵਿੰਗ ਦੀ ਗੱਲ ਆਉਂਦੀ ਹੈ ਅ ਲੋਟ ਆਫ ਐਕਟੀਵਿਟੀ ਆਫ ਕੋਰਸ ਯੂ ਨੋ ਬਰਨੀ ਸੈਂਡਰਸ ਸੈਨੇਟਰ ਸੈਂਡਰਸ ਹੈਜ਼ ਬੀਨ ਪ੍ਰੀਟੀ ਐਕਟਿਵ ਓਵਰਆਲ ਔਨ ਸੋਸ਼ਲ ਮੀਡੀਆ ਬਟ ਅੱਜ ਖਾਸ ਕਰਕੇ ਯੂ ਨੋ ਹੀ ਇਜ਼ ਕਮੈਂਟਿੰਗ ਔਨ ਦ ਕੋਸਟ ਆਫ ਦ ਗ੍ਰੀਨ ਨਿਊ ਡੀਲ ਰਾਈਟ ਸੋ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਇਕਨੋਮਿਕ ਪੱਖ 'ਤੇ ਵੀ ਗੱਲ ਕਰ ਰਹੇ ਹਾਂ ਕਿ ਇਕਨੋਮਿਕਲੀ ਇਹ ਪਲਾਨ ਕਿੰਨਾ ਕੁ ਫੀਜ਼ੀਬਲ ਹੈ ਕੀ ਇਹਦੀ ਕੋਸਟ ਹੋਏਗੀ ਕੀ ਇੰਪੈਕਟ ਲੌਂਗ ਟਰਮ ਹੋ ਸਕਦਾ ਅਤੇ ਜਿੱਥੇ ਗ੍ਰੀਨ ਨਿਊ ਡੀਲ ਦੀ ਗੱਲ ਆਉਂਦੀ ਹੈ ਜੋ ਕਿ ਪ੍ਰੋਗਰੈਸਿਵ ਵਿੰਗ ਦਾ ਇਟਸ ਬਿਨ ਅ ਬਿਗ ਪੁਸ਼ ਬਿਗ ਫੋਕਸ ਫੋਰ ਦ ਪ੍ਰੋਗਰੈਸਿਵ ਵਿੰਗ ਸੈਨੇਟਰ ਬਰਨੀ ਸੈਂਡਰਸ ਯੂ ਨੋ ਅਲੈਗਜ਼ੈਂਡਰ ਕਾਜ਼ੀਆ ਕੋਰਟੇਜ਼ ਕਾਂਗਰਸ ਵੁਮੈਨ ਆਊਟ ਆਫ ਨਿਊਯਾਰਕ ਯੂ ਨੋ ਇਹ ਜੋ ਗ੍ਰੀਨ ਨਿਊ ਡੀਲ ਹੈਗੀ ਇਹਦੀ ਕੋਸਟ ਬਾਰੇ ਤੁਸੀਂ ਕੀ ਕਮੈਂਟ ਦੇ ਸਕਦੇ ਹੋ there's two ways to think about this ek jehda tusi sochde hai jehda assi kharcha si nama kar le par jadon assi oh gall jadon chaldi na assi oh nahi sochde ki ajj pichle 2-3-5-10 saalan vich assi kharcha kinna already kita hai ga jadon itthe california da drought hoya 7 saal le udon sade jehde punjabi farmers jehde badam te peaches ohna da kinna nuksan hoya billions of dollars in expense when we have floods all across the country when we have hurricanes you know tearing apart even wildfires california had horrible wildfires last year you know exactly in a time when california is still giving out fracking licenses we are just months away from the state again being on fire so jehdi tadti di jehdi hegi damage and then all of the human cost of asthma and additional hospitalization so when you balance those two things it's really impossible to say anything other than the Green New Deal is the better investment of our money and our resources. Jaan tusi oh paisa tusi kharch lo eh fires band karan layi, jaan tusi oh paisa kharcho eh floods de khilaf, jaan tusi paisa oh invest karo to go into industries where we can you know have a future for the planet that's livable, where we have excellent jobs for our children. Yeah I mean all those things gal karan de vich ta you know I don't think anyone would disagree with you but executing on them is a whole different story especially ethe da jo political landscape baneya hoya ode vich you know there's such a polarized atmosphere in congress right so once again paave on green new deal hoye jis cheez ne democratic party tak ਨੂੰ ਸਪਲਿਟ ਕਰਤਾ ਹੈ ਜਾਂ ਹੁਣ ਪ੍ਰੈਜ਼ੀਡੈਂਟ ਬਾਈਡਨ ਦੀ ਇਹ ਯੂ ਨੋ ਕੰਪ੍ਰਹੈਂਸਿਵ ਅਤੇ ਐਂਬੀਸ਼ੀਅਸ ਕਲਾਈਮੇਟ ਪ੍ਰਪੋਜ਼ਲਸ ਜਿਨ੍ਹਾਂ ਦੀ ਪਲੈਜ ਉਹਨਾਂ ਨੇ ਅੱਜ ਇਸ ਵਰਚੁਅਲ ਸਮਿਟ ਦੇ ਵਿੱਚ ਕੀਤੀ ਯੂ ਨੋ ਵਾਂਸ ਅਗੇਨ ਕਮਿੰਗ ਬੈਕ ਟੂ ਮਾਈ ਫਰਸਟ ਪੁਆਇੰਟ ਅੱਜ ਦੀ ਡੇਟ ਵਿੱਚ ਇਹ ਸਿਰਫ ਪ੍ਰੋਮਿਸਿਸ ਹਨ ਰਾਈਟ ਸੁਣਨ ਨੂੰ ਬਹੁਤ ਵਧੀਆ ਲੱਗਦੇ ਹੈ ਸੋਚਣ ਵਿੱਚ ਵੀ ਸਾਨੂੰ ਲੱਗਦਾ ਕਿ ਖੁਸ਼ੀ ਹੋ ਜਾਂਦੀ ਹੈ ਹਾਂ ਆਪਾਂ ਸਹੀ ਪਾਸੇ ਸੋਚ ਰਹੇ ਹਾਂ ਬਟ ਇਨ ਟਰਮਸ ਆਫ ਐਗਜੀਕਿਊਟਿੰਗ ਔਨ ਦਿਸ ਪੋਲੀਟੀਕਲੀ ਸਪੀਕਿੰਗ ਜਿਨ੍ਹਾਂ ਨੂੰ ਨਹੀਂ ਇੱਥੇ ਦੇ ਪੋਲੀਟੀਕਲ ਪ੍ਰੋਸੈਸ ਬਾਰੇ ਐਕਸਪਰਟੀਜ਼ ਹੈਗੀ ਹਾਓ ਫੀਜ਼ਬਲ ਇਜ਼ ਇਟ ਗੋਇੰਗ ਟੂ ਬੀ ਫਾਰ ਪ੍ਰੈਜ਼ੀਡੈਂਟ ਬਾਈਡਨ ਐਂਡ ਉਹਨਾਂ ਦੀ ਸਰਕਾਰ ਲਈ ਟੂ ਐਕਚੁਅਲੀ ਬ੍ਰਿੰਗ ਅਬਾਊਟ ਸਮ ਆਫ ਦੀਜ਼ ਪ੍ਰੋਮਿਸਿਸ ਜਿਨ੍ਹਾਂ ਦੇ ਬਾਰੇ ਅੱਜ ਉਹਨਾਂ ਨੇ ਗੱਲ ਕੀਤੀ ਹੈ ਯੂ ਦਿਸ ਇਜ਼ ਨਾਟ ਜਸਟ ਪ੍ਰੈਜ਼ੀਡੈਂਟ ਬਾਈਡਨਸ ਰਿਸਪੋਨਸਿਬਿਲਿਟੀ This is all of us. ਤੁਸੀਂ ਭਾਵੇਂ ਉੱਥੇ ਵਾਸ਼ਿੰਗਟਨ ਬੈਠੇ ਹੋਣ, ਭਾਵੇਂ ਕੈਲੀਫੋਰਨੀਆ ਔਰ ਫਲੋਰੀਡਾ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈਗੀ ਆ ਕਿ ਜਿਹੜੇ ਸਾਡੇ ਲੋਕਲ ਰੈਪ੍ਰਜੈਂਟੇਟਿਵਸ ਹੈਗੇ ਕਾਂਗਰਸ ਦੇ ਜਾਂ ਸੈਨੇਟ ਦੇ, ਉਹਨਾਂ ਨੂੰ ਫੋਨ ਕਰਨਾ, ਉਹਨਾਂ ਨੂੰ ਦੱਸਣਾ ਦੈਟ ਦੀਜ਼ ਆਰ ਦ ਥਿੰਗਸ ਵੀ ਵਾਂਟ ਪਾਸਡ ਐਂਡ ਯੈਸ ਕਈ ਲੋਕ ਕੀ ਕਹਿੰਦੇ ਕਿ ਹੈਗੇ ਨਾਮੁਮਕਿਨ ਹੈਗਾ ਪਰ ਇਫ ਵੀ ਲੁੱਕ ਬੈਕ ਜਸਟ ਅ ਮੰਥ ਅਗੋ ਦੇ ਵਰ ਸਮ ਸੈਨੇਟਰਸ ਲਾਈਕ ਸੈਨੇਟਰ ਮੈਂਚਨ ਹੂ ਸੈਡ ਇਹ ਜਿਹੜਾ ਫਿਲਰਬਸਟਰ ਇਹਦੇ ਖਿਲਾਫ ਮੈਂ ਕਦੀ ਹੋਣਾ ਹੀ ਨਹੀਂ ਜੋ ਮਰਜ਼ੀ ਹੋ ਜਾਵੇ ਤੇ ਉਹਨਾਂ ਦਾ ਇੰਨਾ ਪ੍ਰੈਸ਼ਰ ਪੈ ਗਿਆ ਕਿ ਉਹ ਇਸ ਵੇਲੇ ਹੁਣ ਕਹਿ ਰਿਹਾ ਓਕੇ ਲੈਟਸ ਟਾਕ ਮੇਬੀ ਔਨ ਸਮ ਇਸ਼ੂਜ਼ ਵੀ ਡੂ ਨੀਡ ਟੂ ਗੈਟ ਰਿਡ ਆਫ ਦ ਫਿਲਿਬਸਟਰ ਮੇਬੀ ਔਨ ਦ ਲੇਬਰ ਐਕਟ ਯੈਸ ਮੇਬੀ ਔਨ ਯੂ ਨੋ ਦ ਇਕਨੋਮਿਕ ਬਿਲਸ ਯੈਸ ਮੇਬੀ ਔਨ ਦ ਗ੍ਰੀਨ ਨਿਊ ਡੀਲਸ ਲੈਟਸ ਟਾਕ ਅਬਾਊਟ ਇਟ ਸੋ ਉਹ ਪ੍ਰੈਸ਼ਰ ਹਜੇ ਸ਼ੁਰੂ ਹੋਣ ਲੱਗਾ ਇੱਕ ਵਾਰੀ ਉਹ ਪੂਰਾ ਅਸਰ ਪੈ ਗਿਆ ਨਾ ਵੀ ਕੈਨ ਗੈਟ ਦਿਸ ਡਨ
Tode mooch ghee shakkar. I think for the future generations and the future of this planet, let's hope that Congress does come together on this and does get it done. This is a developing and a very uphill battle that President Biden and his cabinet will have to fight. So edite appa follow up zarur karange. Once again, Amar Singh Shergill, Progressive Caucus Chair from the California Democratic Party. Thank you always for joining us. We'd love to have you back soon. Sat Sri Akal. ਜੀ ਵਿਊਅਰਸ ਤੁਸੀਂ ਇਸ ਤਰ੍ਹਾਂ ਜੁੜੇ ਰਹੋ ਸਾਡੇ ਨਾਲ ਇਹ ਤਾਂ ਪੋਲੀਟੀਕਲ ਪੱਖ ਸੀਗਾ ਹੁਣ ਤੁਹਾਨੂੰ ਇਕਨੋਮਿਕ ਰੈਮੀਫਿਕੇਸ਼ਨਸ ਤੇ ਕਿਸ ਤਰ੍ਹਾਂ ਇਸ ਕੰਟਰੀ ਦੇ ਵਿੱਚ ਅਗਰ ਆਪਾਂ ਇੱਕ ਇੰਡਸਟਰੀ ਜੋ ਸਭ ਤੋਂ ਜ਼ਿਆਦਾ ਇੰਪੈਕਟਡ ਹੋਏਗੀ ਇਨ ਨਵੇਂ ਕਲਾਈਮੇਟ ਪ੍ਰਪੋਜ਼ਲਸ ਦੇ ਨਾਲ ਟਰਾਂਸਪੋਰਟੇਸ਼ਨ ਇੰਡਸਟਰੀ ਉਹਦੇ ਤੇ ਕਿਸ ਤਰ੍ਹਾਂ ਦਾ ਇਫੈਕਟ ਹੋਣ ਜਾ ਰਿਹਾ ਉਹਨਾਂ ਦੀ ਕੀ ਰਾਏ ਹੈ ਇਨ ਨਵੇਂ ਪ੍ਰਪੋਜ਼ਲਸ ਨੂੰ ਲੈ ਕੇ ਇਹਦੇ ਬਾਰੇ ਹੋਰ ਡਿਸਕਸ਼ਨਸ ਕਰਾਂਗੇ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰੇ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਪ੍ਰੈਜ਼ੀਡੈਂਟ ਬਾਈਡਨ ਤੇ ਉਹਨਾਂ ਦੀ ਨਵੀਂ ਕਲਾਈਮੇਟ ਚੇਂਜ ਨੂੰ ਲੈ ਕੇ ਪ੍ਰਪੋਜ਼ਲਸ ਜੋ ਉਹਨਾਂ ਨੇ ਅੱਜ ਅਨਾਊਂਸ ਕੀਤੀਆਂ ਇੱਕ ਵਰਚੁਅਲ ਕਲਾਈਮੇਟ ਸਮਿਟ ਤੇ ਜਿਹਦੇ ਵਿੱਚ ਦੁਨੀਆ ਭਰ ਦੇ ਲੀਡਰਸ ਜੁਆਇਨ ਕੀਤੇ ਵਰਚੁਅਲੀ ਤੇ ਵੱਖ ਵੱਖ ਕੰਟਰੀਜ਼ ਨੇ ਆਪਣੀ ਪਲੇਜਸ ਪੁੱਟ ਫਾਰਵਰਡ ਕੀਤੀਆਂ ਜਿੱਥੇ ਯੂਨਾਈਟਿਡ ਸਟੇਟਸ ਨੇ ਤੇ ਪ੍ਰੈਜ਼ੀਡੈਂਟ ਬਾਈਡਨ ਨੇ ਇੱਕ ਲੀਡਰਸ਼ਿਪ ਰੋਲ ਲੈ ਕੇ ਇਹ ਕਿਹਾ ਕਿ ਸਾਡੇ ਵੱਲੋਂ ਸਾਡੇ ਕਲਾਈਮੇਟ ਐਮਿਸ਼ਨਸ ਆਪਾਂ ਕੋਸ਼ਿਸ਼ ਕਰਾਂਗੇ ਟੂ ਕੱਟ ਬਾਈ ਹਾਫ by the end of the decade. Kuch countries ne automatically apna saath us pledge piche paata jis tarah Japan, Europe, Canada, England, but of course kuch eh je countries sige jinan ne koi apne valon promise nahi kita, the obvious actors such as China, India and Russia. But agar apa United States di domestically gal kariye, eh jo pledges sige ਇਹਨਾਂ ਦਾ ਸਭ ਤੋਂ ਵੱਡਾ ਇੰਪੈਕਟ ਇਸ ਕੰਟਰੀ ਦੀ ਟਰਾਂਸਪੋਰਟੇਸ਼ਨ ਇੰਡਸਟਰੀ ਤੇ ਹੋਣ ਜਾ ਰਿਹਾ ਹੈ ਜਿੱਥੇ ਪ੍ਰੈਜ਼ੀਡੈਂਟ ਬਾਈਡਨ ਨੇ ਕਿਹਾ ਕਿ ਫੋਸਲ ਫਿਊਲਸ ਦੇ ਚੇਂਜਸ ਤੇ ਐਨਰਜੀ ਐਫੀਸ਼ੀਐਂਟ ਵਹੀਕਲਸ ਨੂੰ ਅਪਣਾਉਣਾ ਪੈਣਾ ਇੱਥੇ ਦੀ ਇਕਨੋਮੀ ਇੱਥੇ ਦੀ ਇੰਡਸਟਰੀ ਨੂੰ ਉਸ ਦਾ ਕਿਸ ਤਰ੍ਹਾਂ ਦਾ ਇੰਪੈਕਟ ਹੋਏਗਾ ਟਰਾਂਸਪੋਰਟੇਸ਼ਨ ਤੇ ਇਸ ਚੀਜ਼ ਤੇ ਆਪਣੇ ਓਪੀਨੀਅਨ ਸਾਡੇ ਨਾਲ ਸ਼ੇਅਰ ਕਰਨ ਲਈ ਸਾਨੂੰ ਜੁਆਇਨ ਕਰ ਰਿਹਾ ਇੰਡੀਅਨਐਪਲਿਸ ਤੋਂ ਸਭ ਤੋਂ ਪਹਿਲੇ ਮੈਂ ਆਪਣੇ ਗੈਸਟ ਨੂੰ ਵੈਲਕਮ ਕਰਨਾ ਚਾਹਾਂਗੀ ਪਰਮਜੀਤ ਸਿੰਘ ਸਿੱਧੂ ਜੀ ਜਿਨ੍ਹਾਂ ਨੂੰ ਪਿਆਰ ਦੇ ਨਾਲ ਪ੍ਰਧਾਨ ਜੀ ਵੀ ਕਹਿੰਦੇ ਹੈ ਇੰਡੀਅਨਐਪਲਿਸ ਦੇ ਵਿੱਚ ਸਭ ਤੋਂ ਪਹਿਲੇ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਸਤਿ ਸ੍ਰੀ ਅਕਾਲ ਅਸ਼ਵਦਾ ਜੀ ਸਭ ਤੋਂ ਪਹਿਲਾਂ ਜਸ ਪੰਜਾਬੀ ਦੇਖ ਰਹੇ ਸਮੁੱਚੀ ਜੋ ਪੰਜਾਬੀ ਨਹੀਂ ਕਹਿ ਸਕਦਾ ਜੋ ਵੀ ਜਿੰਨੇ ਵੀ ਜਸ ਪੰਜਾਬੀ ਨਾਲ ਜੁੜੇ ਆ ਦੇਸ਼ ਪ੍ਰਦੇਸ਼ ਵਿੱਚ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮਜੀਤ ਜੀ ਤੁਸੀਂ ਟਰਾਂਸਪੋਰਟੇਸ਼ਨ ਇੰਡਸਟਰੀ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਆਪਰੇਟ ਕਰ ਰਹੇ ਹੋ ਤੁਹਾਡੀ ਆਪ ਦੀ ਕੰਪਨੀ ਸਿੱਧੂ ਟਰਾਂਸਪੋਰਟ ਬਹੁਤ ਹੀ ਵੱਡੀ ਫਲੀਟ ਆਪਰੇਟ ਕਰਦੀ ਹੈ ਤੁਸੀਂ ਓਨਰ ਆਪਰੇਟਰ ਇਸ ਚੀਜ਼ ਨੂੰ ਆਪਣੇ ਹੱਥੋਂ ਬਣਾਇਆ ਹੈ ਤੁਹਾਡੀ ਕੀ ਰਾਏ ਹੈ ਆਈ ਮੀਨ ਇਹ ਜੋ ਅਨਾਊਂਸਮੈਂਟ ਹੈਗੀ ਹਲੇ ਇਹਦੀ ਜ਼ਿਆਦਾ ਡਿਟੇਲਸ ਨਹੀਂ ਰਿਲੀਜ਼ ਹੋਈਆਂ ਕਿ ਕਿਸ ਤਰ੍ਹਾਂ ਤੁਹਾਨੂੰ ਆਪਣੇ ਬਿਜ਼ਨਸ ਨੂੰ ਚੇਂਜ ਕਰਨਾ ਪਊਗਾ ਬਟ ਜੋ ਮੋਟੀ ਮੋਟੀ ਇਨਫੋਰਮੇਸ਼ਨ ਹਲੇ ਤੱਕ ਰਿਲੀਜ਼ ਹੋਈ ਹੈ ਕਿ ਤੁਹਾਨੂੰ ਆਪਣੀ ਐਨਰਜੀ ਐਫੀਸ਼ੀਐਂਟ ਵਹੀਕਲਸ ਫੋਰ ਐਗਜ਼ਾਮਪਲ ਅਪਣਾਉਣੇ ਪੈਣੇ ਹੈ ਇਹਦੇ ਨਾਲ ਤੁਹਾਡੇ ਬਿਜ਼ਨਸ ਤੇ ਕਿਸ ਤਰ੍ਹਾਂ ਦਾ ਇੰਪੈਕਟ ਪੈ ਸਕਦਾ ਹੈ ਤੁਸੀਂ ਅੱਜ ਦਾ ਮੁੱਦਾ ਬਹੁਤ ਵਧੀਆ ਚੱਕਿਆ ਅਸ਼ਤਾ ਜੀ ਸਭ ਤੋਂ ਪਹਿਲਾਂ ਅੱਜ ਅਰਥ ਡੇ ਆ ਅਰਥ ਡੇ ਦੇ ਉੱਤੇ ਉਹਨਾਂ ਨੇ ਏਡਾ ਵੱਡਾ ਫੈਸਲਾ ਲਿਆ ਆ ਤੇ ਇਹ ਜੋ ਅਰਥ ਡੇ ਇਹਨਾਂ ਤੇ ਬਾਅਦ ਸ਼ੁਰੂ ਕੀਤੇ ਆ ਸਾਡੇ ਗੁਰੂ ਅੱਜ ਤੋਂ 500 ਸਾਲ ਪਹਿਲਾਂ ਕਹਿ ਗਏ ਆ ਬਿਲਕੁਲ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਜੀ ਇਹ ਚੀਜ਼ਾਂ ਨੂੰ ਅਸੀਂ ਧਿਆਨ ਵਿੱਚ ਅਸੀਂ ਵੀ ਰੱਖਣਾ ਆ ਸਾਨੂੰ ਵੀ ਇਹਨਾਂ ਦੀ ਹੈ ਜ਼ਰੂਰਤ ਆ ਕਿਉਂਕਿ ਜੇ ਅਸੀਂ ਆਪਣਾ ਆਲਾ ਵਦਾਲਾ ਜੋ ਵੀ ਆ ਵਾਤਾਵਰਨ ਨਹੀਂ ਸੁਧ ਰੱਖ ਸਕਦੇ ਤੇ ਜੋ ਅੱਜ ਕੱਲ੍ਹ ਪਤਾ ਲੱਗ ਹੀ ਰਿਹਾ ਜੋ ਇਨਵਾਇਰਮੈਂਟ ਦੇ ਵਿੱਚ ਜੋ ਕੁਛ ਵੀ ਹੋ ਰਿਹਾ ਆ ਇੰਡੀਆਨਾ ਦੇ ਵਿੱਚ 93 ਸਾਲ ਦਾ 96 ਸਾਲ ਜੀਅਰ ਦਾ ਰੈਕਡ ਟੁੱਟਾ ਜੋ 2 ਦਿਨ ਪਹਿਲਾਂ ਸਨੋ ਪਈ ਆ ਵਾਓ ਸੋ ਇਹ ਸਾਰਾ ਇਨਵਾਇਰਮੈਂਟ ਦਾ ਜਾਂ ਜੋ ਚੇਂਜਿੰਗ ਹੋ ਰਹੀ ਹੈ ਇਨਵਾਇਰਮੈਂਟ ਦੀ ਉਹਦਾ ਬਹੁਤ ਵੱਡਾ ਇਫੈਕਟ ਆ ਤੇ ਅਸੀਂ ਇਸ ਚੀਜ਼ ਤੋਂ ਤੇ ਨਹੀਂ ਪਾ ਸਕਦੇ ਵੀ ਇਨਵਾਇਰਮੈਂਟ ਦੇ ਕਿਉਂ ਨਹੀਂ ਹੋਣੀ ਚਾਹੀਦਾ ਇਨਵਾਇਰਮੈਂਟ ਦੇ ਦਾ ਜ਼ਰੂਰੀ ਆ ਕਿਉਂਕਿ ਜੇ ਇਨਵਾਇਰਮੈਂਟ ਦਾ ਪਹਿਲਾਂ ਹੀ ਸਾਰੀਆਂ ਕੰਟਰੀਆਂ ਨੇ ਖਿਆਲ ਰੱਖਿਆ ਹੁੰਦਾ ਇੰਡੀਆ ਨੇ ਜੇ ਦਰਖਤ ਨਾ ਕੱਟੇ ਹੁੰਦੇ ਅੱਜ ਆਕਸੀਜਨ ਦੇ ਮਗਰ ਭੱਜੇ ਫਿਰ ਰਹੇ ਆ ਕਿੰਨਾ ਵੱਡਾ ਪ੍ਰੋਬਲਮ ਆਕਸੀਜਨ ਦੀ ਆ ਰਹੀ ਆ ਤੇ ਉਹ ਚੀਜ਼ਾਂ ਆ ਉਸ ਇਨਵਾਇਰਮੈਂਟ ਤੋਂ ਵੀ ਅਸੀਂ ਇਸ ਚੀਜ਼ ਦੇ ਉਹਨਾਂ ਦੇ ਇਸ ਫੈਸਲੇ ਦੇ ਹੱਕ 'ਚ ਆ ਬਹੁਤ ਵਧੀਆ ਪਰ ਇਨਵਾਇਰਮੈਂਟ ਜਿੱਦਾਂ ਤੁਸੀਂ ਟਰੈਕਿੰਗ ਲੈਣ ਲਈ ਕਿਹਾ ਆ ਟਰੈਕਿੰਗ ਲੈਣ ਦਾ ਬਹੁਤ ਵੱਡਾ ਇਫੈਕਟ ਪਊਗਾ ਜੇ ਟੋਟਲੀ ਫਰਜ਼ ਕਰੋ ਤੁਸੀਂ ਕਹੋ ਵੀ ਇਲੈਕਟ੍ਰਿਕ ਟਰੱਕ ਆ ਗਿਆ ਇਲੈਕਟ੍ਰਿਕ ਟਰੱਕ ਜਿਹੜਾ ਹੈਗਾ ਆ ਉਹਦੀ ਪ੍ਰਾਈਸ ਦਾ ਡਬਲ ਦਾ ਪ੍ਰਾਈਸ ਹੋਊਗੀ ਓ ਮਾਈ ਗਾਸ਼ ਵਾਓ
हाँ ते बाकी वो 500 मील तो वो पर चल नहीं सकता, ते जे 500 मील बाहर जाके चार्ज करना पिया फिर दो ड्राइवर एक पांच छे घंटे बैठ के की करेंगे, नहीं रखा असी जे साडे को फ्यूल आई ट्रक हैगे असि अद्धे घंटे तेल पवा के अपना अगे फिर रन कर सकते हैं। ते एनवायरमेंट दा ट्रकिंग लैन दे विच जे इह चीज इलैक्ट्रिक आउंदी आ जां तां गवर्नमेंट नूं बहुत वड्डा ट्रकिंग लैन लई कोई वड्डा पैकेज देना पऊगा जिहदे विच सबसिडी होगी ट्रक सस्ते भाअ दे होणगे कुछ होर लई मिलणगियां तां तां ठीक आ, नहीं तां ट्रकिंग लई जे इलैक्ट्रिक ट्रक आउंदे आ जां कोई दूसरे किसे तरह दा आउंदा आ उहदे लई बहुत वड्डा इफेक्ट होउ ट्रक इंडस्ट्री ते। परमजीत सिंह जी तुसी पहले भी साडे प्रोग्राम विच जुड़ चुके हो, खास करके पोलिटिकल तौर ते आपां गल कीती कि इत्थे अमेरिका दे विच इत्थे दा पोलिटिकल एनवायरमेंट किस तरह, भावें तुसी रिपब्लिकन हो डेमोक्रेट हो, किस तरह शिफ्ट हो रहा है, साडी कम्यूनिटी उहदे विच किन्नी इनवॉल्व हो रही है। पहले तुहानूं लै के आए हां इस मुद्दे ते, पोलिटिकली स्पीकिंग जो ये अज साडी डिस्कशन चल रही है इहदे विच तुहानूं किन्ना कु लगदा है कि अगर आपां रिपब्लिकन्स वर्सिज डेमोक्रेट्स दी कंपैरिजन करनी होए, तुसी भी काफ़ी एक्टिव हो इत्थे दे पोलिटिकल सिस्टम दे विच, ਤੁਹਾਨੂੰ ਕੀ ਲੱਗਦਾ ਹੈ ਕਿ ਇਨ ਜੋ ਚੀਜ਼ਾਂ ਨੂੰ ਅੱਜ ਪ੍ਰੈਜ਼ੀਡੈਂਟ ਬਾਈਡਨ ਨੇ ਅਨਾਊਂਸ ਕੀਤਾ ਹੈ ਉਹਨਾਂ ਨੂੰ ਇੰਪਲੀਮੈਂਟ ਕਰਨ ਲਈ ਰਿਪਬਲਿਕਨਸ ਦਾ ਕਿਸ ਤਰ੍ਹਾਂ ਦਾ ਰੋਲ ਹੋਏਗਾ ਤੇ ਡੈਮੋਕ੍ਰੈਟਸ ਦਾ ਕਿਸ ਤਰ੍ਹਾਂ ਦਾ ਰੋਲ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਇਹ ਅੱਜ ਤੱਕ ਇਹ ਅਨਾਊਂਸ ਹੋਇਆ, ਅਨਾਊਂਸ ਹੋਣ ਦੇ ਬਾਵਜੂਦ ਵੀ ਕਿਉਂਕਿ ਇਹ ਦੋਨੋਂ ਪਾਰਟੀਆਂ ਉਹ ਇੱਕ ਨੇ ਵਿਰੋਧ ਕਰਨਾ ਇੱਕ ਨੇ ਉਸ ਦੇ ਨਾਲ ਜਾਣਾ ਆ, ਇਹ ਤਾਂ ਬਹੁਤ ਲੰਬਾ ਟਾਈਮ ਲੱਗਣਾ, ਐਡੀ ਜਲਦੀ ਨਹੀਂ ਇੰਪਰੂਵਮੈਂਟ ਹੋਊਗਾ। ਪਰ ਉਹਦੇ ਵਿੱਚ ਸਾਨੂੰ ਫਿਰ ਵੀ ਬਹੁਤ ਜ਼ਿਆਦਾ ਜੋ ਆਮ ਪਬਲਿਕ ਹੀ ਆ ਸਾਨੂੰ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਜੇ ਅਸੀਂ ਆਪਣਾ ਆਲਾ ਦੁਆਲਾ ਵਾਤਾਵਰਨ ਸਾਫ਼ ਨਹੀਂ ਰੱਖਿਆ, ਕਿਉਂਕਿ ਇਹ ਕੰਟਰੀਆਂ ਤੋਂ ਪਹਿਲਾਂ ਇਹ ਚੀਜ਼ ਤੋਂ ਬਹੁਤ ਜ਼ਿਆਦਾ ਅਵੇਅਰਮੈਂਟ ਹੋਏਗਾ ਉਹ ਜੁਦਾ ਜੋ ਵੀ ਹੈਗਾ ਇਹਦੇ ਵਾਸਤੇ। ਪਰ ਹਜੇ ਜੇ ਅੱਜ ਅਨਾਊਂਸ ਹੋਇਆ ਤੇ ਮੇਰਾ ਖਿਆਲ ਨਹੀਂ ਵੀ ਆਉਣ ਵਾਲੇ 25-30 ਸਾਲ ਤਾਈਂ ਵੀ ਇੰਪਰੂਵਮੈਂਟ ਹੋਊਗੀ। I'm glad you said that because you know assi nahi chahnde ki lokan nu apa darana nahi chahnde ki ajj unhone kehta te kal hi tonu nave hi gaddiyan ya truck lene pene hai, but you know eh jo cheez hai ede vich political bahut vadda role rahuga for sure, te time lagda in cheezan nu implement karan da। I'm glad you said that, but in any case jithe duniya change ho rahi hai utthe businesses nu bhi change hona pena hai for the betterment। ਪਰਮਜੀਤ ਸਿੰਘ ਜੀ ਤੁਸੀਂ ਬਹੁਤ ਵਧੀਆ ਗੱਲ ਕਹੀ ਜੋ ਸਾਡੇ ਗੁਰੂਆਂ ਨੇ ਸਾਨੂੰ ਕਿੰਨੇ 500 ਸਾਲ ਪਹਿਲੇ ਦੱਸਿਆ ਸੀ ਉਹ ਅੱਜ ਸਾਨੂੰ ਮਤਲਬ ਇੱਕ ਕਾਮਨ ਪਲੇਸ 'ਤੇ ਵੇਖਣ ਨੂੰ ਮਿਲ ਰਿਹਾ। ਤੁਹਾਡੀ ਕੀ ਉਮੀਦ ਹੈ ਇਨ ਨਵੇਂ ਪ੍ਰਪੋਜ਼ਲਸ ਦੇ ਨਾਲ ਕਿ ਐਜ਼ ਅ ਗਲੋਬਲ ਐਂਟੀਟੀ ਕਿ ਦੁਨੀਆ ਭਰ ਦੇ ਵਿੱਚ ਵੱਖ ਵੱਖ ਕੰਟਰੀਜ਼ ਵੀ ਇਨ ਇਸ ਤਰ੍ਹਾਂ ਦੇ ਅਸੂਲਾਂ ਨੂੰ ਅਪਣਾਉਣਗੇ, ਖਾਸ ਕਰਕੇ ਜਿੱਥੇ ਇੰਡੀਆ ਦੀ ਗੱਲ ਆਉਂਦੀ ਹੈ ਉਹਨਾਂ ਨੇ ਕੋਈ ਆਪਣਾ ਸਾਥ ਜ਼ਿਆਦਾ ਨਹੀਂ ਦਿੱਤਾ ਇਨ ਨਵੇਂ ਪ੍ਰਪੋਜ਼ਲਸ ਦੇ ਵਿੱਚ, ਬਟ ਤੁਹਾਡੀ ਕੀ ਉਮੀਦ ਹੈ ਕਿ ਬਾਕੀ ਕੰਟਰੀਜ਼ ਖਾਸ ਕਰਕੇ ਇੰਡੀਆ ਕਿਸ ਤਰ੍ਹਾਂ ਇਨ ਨਵੇਂ ਅਸੂਲਾਂ ਨੂੰ ਅਪਣਾਉਣਗੇ ਕਲਾਈਮੇਟ ਨੂੰ ਲੈ ਕੇ? ਇੰਡੀਆ ਨੇ ਨਹੀਂ ਸਾਥ ਦਿੱਤਾ, ਉਹਨਾਂ ਨੂੰ ਕੁਝ ਸਮਾਂ ਪਾ ਕੇ ਜਦੋਂ ਰੀਅਲ ਕਰਨਗੇ ਉਹਨਾਂ ਨੂੰ ਸਾਥ ਦੇਣਾ ਪਊਗਾ, ਕਿਉਂਕਿ ਇਸ ਟਾਈਮ ਜੋ ਆਕਸੀਜਨ ਲਈ ਇੰਡੀਆ ਜੂਝ ਰਿਹਾ ਆ ਹੋਰ ਕੋਈ ਕੰਟਰੀ ਨਹੀਂ ਜੂਝ ਰਹੀ, ਉਹਨਾਂ ਵਾਸਤੇ ਬਹੁਤ ਵੱਡੀ ਇਹ ਚੁਣੌਤੀ ਆ ਗਈ ਆਕਸੀਜਨ ਦੀ। ਆਕਸੀਜਨ ਜੇ ਸਾਨੂੰ ਆਕਸੀਜਨ ਨਹੀਂ ਮਿਲੀ ਤੇ ਅਸੀਂ ਕੀ ਕਿੱਥੇ ਕੀ ਕਰਾਂਗੇ? ਬਿਜ਼ਨਸ ਆ, ਬਿਜ਼ਨਸ ਜੇ ਸਾਡੀ ਅਸੀਂ ਆਪ ਲਾਈਫ ਨਹੀਂ ਰਹੀ ਬਿਜ਼ਨਸ ਕਿਸ ਚੀਜ਼ ਤੇ ਕਰਾਂਗੇ? ਤੇ ਬਿਜ਼ਨਸ ਦੇ ਜਦੋਂ ਆਪਾਂ ਪਹਿਲਾਂ ਅਕੋਰਡਿੰਗ ਕੀਤੀ ਗੱਲ ਵੀ ਜੋ ਟਰੈਕਿੰਗ ਲੈਨ ਆ ਟਰੈਕਿੰਗ ਲੈਨ ਤੋਂ ਬਗੈਰ ਅਮਰੀਕਾ ਵੀ ਨਹੀਂ ਮੂਵ ਹੋ ਸਕਦੀ, ਕਿਉਂਕਿ ਕਾਰਪੋਰੇਟ ਦੇ ਚੱਲਦਿਆਂ ਸਭ ਤੋਂ ਵੱਡਾ ਐਫਰਟ ਟਰੈਕਿੰਗ ਦਾ ਸੀ, ਇਹੀ ਵਾਲੀਅਰ ਹੋ ਕੇ ਨਿਤਰੇ ਆ। ਕਿਉਂਕਿ ਮੈਨੂੰ ਪਤਾ ਮੇਰੇ ਕੁਝ ਫਰੈਂਡ ਇੱਥੇ ਸੀ ਜਿਹੜੇ ਕਹਿੰਦੇ ਸੀ ਅਸੀਂ ਉਸ ਟਾਈਮ ਨਹੀਂ ਜਾਣਾ, ਫਿਰ ਇੱਕਦਮ ਕਾਲ ਆਈ ਬ੍ਰੋਕਰਸ ਦੀ ਕਾਲ ਆਈ ਵੀ ਨਿਊਯਾਰਕ ਦੇ ਵਿੱਚ ਜਿਹੜੇ ਹਸਪੀਟਲ ਬੈੱਡ ਦੀ ਬਹੁਤ ਜ਼ਰੂਰਤ ਆ, ਉਹ ਘਰਾਂ ਤੋਂ ਉੱਠ ਕੇ ਆਪਣੇ ਟਰੱਕ ਲੈ ਕੇ ਤੁਰ ਪਏ ਨਿਊਯਾਰਕ ਦੇ, ਮੈਂ ਖੁਦ ਲੋਡ ਲਾਏ ਆ ਇੰਡੀਆਨਾ ਤੋਂ ਲੋਡ ਗਏ ਆ ਜਿਹੜੇ ਹਸਪੀਟਲਾਂ ਦੇ ਬੈੱਡ ਸੀਗੇ ਅਸੀਂ ਖੁਦ ਕੀਤਾ, ਕਿਉਂਕਿ ਟਰੈਕਿੰਗ ਇੱਕ ਐਸੀ ਚੀਜ਼ ਆ ਉਹਦੇ ਟਰੈਕਿੰਗ ਨਾਲ ਹੀ ਅਮਰੀਕਾ ਮੂਵ ਹੋਊਗੀ। ਬਿਲਕੁਲ ਐਬਸੋਲੂਟਲੀ, ਐਂਡ ਆਮ ਗਲੈਡ ਯੂ ਸੈਡ ਦੈਟ ਬਿਕੋਜ਼ ਇਸ ਕੰਟਰੀ ਦਾ ਜੋ ਸਾਈਜ਼ ਹੈ ਉਹ ਡਿਕਟੇਟ ਕਰਦਾ ਹੈ ਕਿ ਇਹਦੀ ਟਰਾਂਸਪੋਰਟੇਸ਼ਨ ਐਫੀਸ਼ੀਐਂਟ ਹੋਏ ਅਤੇ ਰੋਬਸਟ ਹੋਏ, ਹੈ ਨਾ। ਟਰਾਂਸਪੋਰਟੇਸ਼ਨ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆ ਸਕਦੀ ਇਸ ਕੰਟਰੀ ਦੇ ਵਿੱਚ, ਸਾਡੇ ਕੋਲ ਲਗਜ਼ਰੀ ਨਹੀਂ ਆ। ਬਟ ਵਾਂਸ ਅਗੇਨ ਥੈਂਕ ਯੂ ਸੋ ਮੱਚ ਤੁਹਾਡੀ ਓਪੀਨੀਅਨ ਲਈ, ਤੁਹਾਡੀ ਇਨਸਾਈਟ ਲਈ ਇਸ ਮਸਲੇ ਦੇ ਵਿੱਚ। ਪਰਮਜੀਤ ਸਿੰਘ ਸਿੱਧੂ ਜੀ, ਪ੍ਰਧਾਨ ਜੀ, ਤੁਹਾਨੂੰ ਪਿਆਰ ਦੇ ਨਾਲ ਸਾਰੇ ਬੁਲਾਉਂਦੇ। ਥੈਂਕ ਯੂ ਅਗੇਨ ਫਾਰ ਜੁਆਇਨਿੰਗ ਆਰ ਪ੍ਰੋਗਰਾਮ, ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ। ਸਤਿ ਸ੍ਰੀ ਅਕਾਲ। ਬ੍ਰੇਕ ਤੋਂ ਬਾਅਦ
ब्रेक तो बाद मुड़ हाजिर हो। अज अर्थ डे ते प्रेसिडेंट बाइडन ने वर्चुअल समिट होल्ड की, दुनिया भर के लीडर्स इकट्ठा करके वर्चुअली यूएस वालों एक प्लेज पुट फॉरवर्ड की कि यूएस की नवी क्लाइमेट नू लैके प्रपोजल्स होनगियाँ, एम्बिशियस गोल्स तुसी कह सकते हो। जिस तरह तुम्हें दसिया दो मेन पक्ष बनते हैं इत्थे, एक पोलिटिकल ते एक एकनोमिक, दोनों की गल आप थोड़ी जी की है इस प्रोग्राम दे विच। बट हूँ मैं गल करना चाहती इन द प्रैक्टिकल राइट, बिकॉज जिस तरह तुम्हें पहले भी किया है, एट बेस्ट जो अज प्रेजिडेंट बाइडन ने किया दे आर प्रोमिसज, इन प्रोमिसज एक्शन बनाने लिए उन्होंने पोलीटिकल कंसेंसिस की भी लड़ होनी है, उन्होंने एकनोमिक बायन की भी लड़ होनी है कि इतने के जो वक् वक् बिजनेसिस हैं वो भी ऑन बोर्ड होन इन नवी प्रपोजल के नाल, भी विलिंग होन इन्हों एक्सैप्ट करने इंप्लीमेंट करने। बट एट द एंड ऑफ द डे दिस इज़ अ कंट्री ऑफ लॉ एंड ऑर्डर, इतने हर एक चीज़ असूलों के मुताबिक चलती है, तो जो असूल इस इंडस्ट्री नू गाइड करते, खास करके जिते ट्रांसपोर्टेशन इंडस्ट्री की गल आती है, उन्होंने किस तरह का चेंज आ सकता है, उन्होंने किस तरह चेंज आऊगा इन नवे प्रोमिसज नू लैके जो अज प्रेजिडेंट बाइडन ने क्लाइमेट दे विच अनाउंस किए। इस चीज़ से साडे नाल जुड़े हैं अपनी एक्सपर्ट इनसाइट शेयर करने लिए, जॉइनिंग अस फ्रॉम इंडियनापोलिस एज वैल, सिद्धार्थ महंत जी, सीईओ एंड ओनर ऑफ महंत ट्रांसपोर्टेशन। बट सब तो पहले सिद्धार्थ जी, वेलकम टू द प्रोग्राम, सत श्री अकाल। हाँ जी, सत श्रीकाल जी। मैं व्यूअर्स नूं दसना चाहती हूँ तुहाडी यूनीक क्वालिफिकेशन, ऑफकोर्स तुसी ट्रांसपोर्टेशन इंडस्ट्री दे विच किन्ने लंबे समय तो इनवॉल्व हो, एज अ परसनल यू नो मैटर यू स्टार्टेड एंड फाउंडेड योर ओन कंपनी, इट्स अ फैमिली बिजनेस, फ्रॉम द 90s यू बीन इनवॉल्व इन महंत ट्रांसपोर्टेशन, यू हैव अ ह्यूज फ्लीट, बट मोर इंपॉर्टेंटली तुसी एक ऑर्गनाइजेशन आप दे वल्लों स्टार्ट कीती, द इंडियाना डिवर्स ट्रकर्स एसोसिएशन, एंड इन एडिशन टू दैट द रीजन दैट यू आर जॉइनिंग अस टुडे that makes you a unique perspective. You are a member of the Federal Motor Carriers Safety Administration. Sab to pehle, Mahant ji, main chahwangi ki tussi sanu dasso ki eh Federal Motor Carriers Safety Administration eh body kardi ki hai? Haan ji, te ida ji main jo main role hai DOT naal kaam karde, Department of Transportation da naal, Department of Transportation de vich railroad bhi aa janda hai ga, ਜਿਵੇਂ ਆਪਣੇ ਟਰੱਕਿੰਗ ਦੇ ਵਿੱਚ ਆ ਜਾਂਦੀ ਹੈ, ਸਾਰਾ ਇਨਵੋਲਵ ਹੈਗਾ ਰਾਈਟ। ਅਤੇ ਜਿਹੜੇ ਐਫ ਐਮ ਸੀ ਐਸ ਏ ਹੈਗੀ ਹੈ, ਇਹ ਇੱਕ ਗਵਰਨਿੰਗ ਬਾਡੀ ਹੈ ਜਿਹੜੇ ਕਿ ਹੈਲਪ ਕਰਦੀ ਹੈ ਲਾਸ ਬਣਾਉਣ ਵਾਸਤੇ, ਅਮੈਂਡ ਕਰਨ ਵਾਸਤੇ, ਜਿਹੜੀ ਉਹਦੀ ਅਚੀਵਮੈਂਟਸ ਹੁੰਦੀਆਂ ਹੈਗੀਆਂ ਟਾਈਮ ਟੂ ਟਾਈਮ, ਜਿਹੜੀ ਨੀਡਸ ਹੁੰਦੀਆਂ ਹੈਗੀਆਂ, ਇਹ ਸਾਰਾ ਕੁਛ ਉਹ ਪ੍ਰੈਜੈਂਟ ਕਰਦੀ ਹੈ ਅਤੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਜਿਹੜਾ ਹੈਗਾ ਹੈਗਾ ਉਹਨੂੰ ਇੰਪਲੀਮੈਂਟ ਕਰਦਾ ਅਤੇ ਉਹਨੂੰ ਰਨ ਕਰਦਾ ਹੈਗਾ, ਜਿਹਦੇ 'ਚ ਆਪਣਾ ਹਾਈਵੇ ਪੈਟਰੋਲ ਡਿਪਾਰਟਮੈਂਟ ਟਰਾਂਸਪੋਰਟੇਸ਼ਨ ਬੇਸਿਕਲੀ ਹਾਈਵੇ ਪੈਟਰੋਲ ਜਿਵੇਂ ਹੋ ਜਾਂਦਾ, ਪੁਲਿਸ ਹੁੰਦੀ, ਹਾਈਵੇ ਪੁਲਿਸ ਹੁੰਦੀ ਹੈ, ਉਹ ਇਹਨੂੰ ਅੱਗੇ ਰਨ ਕਰਦੀ ਹੈ। Wonderful. So, you know, this is basically, agar apan lokan nu simple shabdan ch dasna hoye, jo rules and regulations transportation industry nu govern karde hai, oh is body rahi ban ke jande hai, te Department of Transportation unna nu enforce kardi hai, but eh jo body hegi, the Federal Motor Carrier Safety Administration, eh ina te vishay kardi hai, discussions kardi hai, decide kardi hai ki ki rules hone chahide hai, right? So jithe asoolan di gal aandi hai, rules and regulations di gal aandi hai, is cheez te President Biden ne kafi vaddi ambitious statements dittiyan aaj ke by the end of the decade unna da goal hai ke US di emissions, greenhouse gas emissions adh honi chahidi hai, he wants to cut them by half of what they were in 2005. So without going into specifics, apa zyada detailed numbers di gal nahi karange, this is all very new, te halle kafi information release bhi honi hai, what would a timeline look like eho je inne vadde level di changes nu laake aan layi, kis tarah da process hunda hai jithe transportation industry di gal aandi hai, to bring about, for example, ਕਿ ਇੱਕ ਵਹੀਕਲ, ਅਗਰ ਆਪਾਂ ਇੱਕ ਟਰੱਕ ਦੀ ਗੱਲ ਕਰਦੇ ਹਾਂ, ਇੱਕ ਟਰੱਕ ਦੀ ਜੋ ਗ੍ਰੀਨ ਹਾਊਸ ਗੈਸ ਇਮਿਸ਼ਨਸ ਹਨ ਉਹਨਾਂ 'ਤੇ ਕਿਸ ਤਰ੍ਹਾਂ ਦੀ ਰੈਗੂਲੇਸ਼ਨਸ ਲੱਗੀਆਂ ਹੋਈਆਂ, ਉਸ ਚੀਜ਼ ਨੂੰ ਬਦਲਣ ਲਈ ਕਿੰਨਾ ਕੁ ਟਾਈਮ ਲੱਗਦਾ ਹੈ? ਦੇਖੋ ਜੀ, ਇਹ ਜਿਵੇਂ ਆਪਾਂ ਇੱਕ ਟਰਮ ਹੈਗੀ ਪ੍ਰੈਜ਼ੀਡੈਂਸ਼ੀਅਲ ਟਰਮ ਹੈਗੀ, 4 ਸਾਲ ਦੀ ਟਰਮ ਹੁੰਦੀ ਹੈ ਰਾਈਟ, ਆਪਣੇ ਹਰੇਕ 4 ਸਾਲਾਂ ਬਾਅਦ ਪ੍ਰੈਜ਼ੀਡੈਂਟ ਬਦਲੇ ਜਾਂਦੇ ਆ, ਤਾਂ ਨਵਾਂ ਕੋਈ ਵੀ ਪ੍ਰੈਜ਼ੀਡੈਂਟ ਆਉਂਦਾ ਉਹ ਆਪਦੇ ਨਵੇਂ ਕੋਈ ਨਾ ਕੋਈ ਰੂਲਸ ਐਂਡ ਰੈਗੂਲੇਸ਼ਨਸ ਲੈ ਕੇ ਆਉਂਦਾ, ਅਤੇ ਜਿਹੜੇ ਪਹਿਲਾਂ ਪ੍ਰੈਜ਼ੀਡੈਂਟ ਹੁੰਦਾ ਸਾਲ, ਯੂ ਨੋ ਇਟਸ ਪੋਲੀਟੀਕਲ ਥਿੰਗ,
ਜਿਹੜਾ ਪਹਿਲਾ ਪ੍ਰੈਜ਼ੀਡੈਂਟ ਨੇ ਬਣਾਇਆ ਹੁੰਦਾ ਉਹਨੂੰ ਕੁਛ ਨਾ ਕੁਛ ਚੇਂਜਸ ਕਰਦੇ ਆ, ਕਿਉਂਕਿ ਪੋਲਿਟਿਕਸ ਇਸ ਹਿਸਾਬ ਨਾਲ ਚੱਲਦੀ ਹੈ ਜੀ. ਆਮ ਨੋਟ ਅ ਪੋਲਿਟੀਸ਼ੀਅਨ, ਆਈ ਡੋਨਟ ਗੋ ਇਨਟੂ ਇਟ ਰਾਈਟ, ਆਈ ਹੈਵ ਨੋ ਇੰਟਰਸਟ ਇਨ ਇਟ, ਆਈ ਐਮ ਅ ਸਿੰਪਲ ਬਿਜ਼ਨਸਮੈਨ, ਸੋਸ਼ਲ ਵਰਕਰ, ਦੈਟਸ ਅ ਰੇਅਰ ਫਾਈਂਡ ਬਟ ਪਲੀਜ਼ ਸੋ. ਲੇਕਿਨ ਕੋਈ ਵੀ ਆਪਾਂ ਨਵੀਂ ਟੈਕਨੋਲੋਜੀ ਨੂੰ ਲੈ ਕੇ ਆਉਂਦੇ, ਉਹਨੇ ਕਿੰਨੇ ਕਿੰਨੇ ਸਾਲ ਲੱਗਦੇ ਨੇ ਉਹਨੂੰ ਟੈਸਟਿੰਗ ਕਰਨ ਦਿੱਤੇ. ਹੁਣ ਇਹ ਗ੍ਰੀਨ ਹਾਊਸ ਦੀ ਗੱਲ ਕਰ ਰਹੇ ਹੈਗੇ ਯੂਰਪ ਦੇ ਨਾਲ, ਉਹਨਾਂ ਨੇ ਆਫਕੋਰਸ ਦੇ ਸਾਈਨ ਦਾ ਡਾਕੂਮੈਂਟਸ ਆਨ ਇਟ ਜੋ ਕਿ ਪਿੱਛੇ ਰੁਕਿਆ ਹੋਇਆ ਸੀਗਾ ਰਾਈਟ, ਤੇ ਹੁਣ ਬਾਈਡਨ ਨਾ ਕੇ ਉਹ ਸਾਈਨ ਅਪ ਕੀਤਾ ਹੈਗਾ, ਤੇ ਉਹਦੇ 'ਚ ਅਮੈਰੀਕਾ ਪਾਰਟੀਸਪੇਟ ਕਰ ਰਿਹਾ ਹੈਗਾ. ਹੁਣ ਇਹ ਕਹਿ ਰਹੇ ਵੀ ਬਾਏ ਦਾ ਟਾਈਮ ਆਫ 2030 ਕਿ ਉਹ ਇਹਨੂੰ ਇੰਪਲੀਮੈਂਟ ਕਰ ਦੇਣਗੇ, ਬਟ ਇਟ ਜਸਟ ਅ ਸੇਇੰਗ. ਜੇ ਇਹਨਾਂ ਕੋਲ ਪਹਿਲੀ ਗੱਲ ਤਾਂ ਪਲਾਨ ਹੋਣਾ ਚਾਹੀਦਾ, ਦੇ ਮਾਈਟ ਹੈਵ ਸਮਥਿੰਗ, ਆਮ ਨੋਟ ਸੇਇੰਗ ਦੇ ਡੋਨਟ ਹੈਵ ਇਟ, ਉਹਦੇ 'ਚ ਪਲਾਨ ਵੀ ਇਹਨਾਂ ਕੋਲ ਹੋਣਾ, ਲੇਕਿਨ ਉਹਨੂੰ ਪਲਾਨ ਨੂੰ ਇੰਪਲੀਮੈਂਟ ਕਰਦੇ ਨੂੰ ਤੇ ਉਹਦੇ ਰਿਜ਼ਲਟ ਆਉਣ ਦੇ ਵਿੱਚ ਉਹਨੂੰ ਟਾਈਮ ਲੱਗਣਾ, ਜਿਹੜਾ ਪਿਛਲੇ ਇੰਨੇ ਸਾਲਾਂ ਤੋਂ ਚੱਲੀ ਜਾਂਦਾ ਉਹਨੂੰ ਇੱਕਦਮ ਤੁਸੀਂ ਚੇਂਜ ਨਹੀਂ ਕਰ ਸਕਦੇ. ਫਿਲਹਾਲ ਆਪਾਂ ਗੱਲ ਕਰਦੇ ਹੈਗੇ ਜਿਹੜੀ ਹੁਣ ਐਨਰਜੀ ਚੱਲ ਰਹੀ ਹੈ, ਇਹ ਉਹਦਾ ਜੋ ਕਿ ਇਸ਼ੂ ਚੱਲ ਰਿਹਾ ਹੈਗਾ. ਹੁਣ ਆਪਾਂ ਫਿਊਲ ਯੂਜ਼ ਕਰਦੇ ਹਾਂ, ਫ੍ਰੈਕਸ਼ਿੰਗ ਕਰਕੇ ਥੱਲੋਂ ਜ਼ਮੀਨ ਤੋਂ ਆਪਾਂ ਤੇਲ ਕੱਢਦੇ ਹਾਂ, ਤੇਲ ਕੱਢ ਕੇ ਉਹਨੂੰ ਇਸ ਕਾਬਿਲ ਬਣਾਉਂਦੇ, ਪੈਟਰੋਲ ਬਣਦਾ, ਡੀਜ਼ਲ ਬਣਦਾ, ਉਹਦਾ ਕਿਹੜੀ ਗੱਡੀਆਂ 'ਚ ਹੈਗਾ. ਇਹ ਸਿਰਫ ਇਹ ਨਹੀਂ, ਟਰੱਕਿੰਗ ਇੰਡਸਟਰੀ ਬਾਰੇ ਗੱਲ ਕਰ ਰਹੇ, ਇਨਵਾਇਰਮੈਂਟਲ ਦੇ ਵਿੱਚ ਥੋੜੀ ਆਮ ਗੱਡੀਆਂ ਵੀ, ਕਾਰਾਂ ਵੀ ਆ ਜਾਂਦੀਆਂ, ਰੇਲ ਰੋਡ ਵੀ ਆ ਜਾਂਦਾ, ਜੋ ਕਿ ਰੇਲ ਵੀ ਕਾਫੀ ਹੱਦ ਤੱਕ ਕੋਲ ਦੇ ਉੱਤੇ ਚੱਲਦੀ ਹੈ, ਜੋ ਕਿ ਸਾਨੂੰ ਲਾਈਨਰਸ, ਕਰੂਜ਼ ਸ਼ਿਪਸ, ਐਗਜ਼ੈਕਟਲੀ ਆਲ ਆਫ ਥੀਸ ਥਿੰਗਸ ਆਰ ਇਨਵੋਲਵਡ ਇਨ ਦੈਟ, ਐਬਸੋਲੂਟਲੀ. ਜੀ ਹਾਂ, ਤਾਂ ਹੁਣ ਜਿਵੇਂ ਹੁਣ ਬਾਈਡਨ ਆਏ ਹੈਗੇ, ਬਾਈਡਨ ਨੇ ਆ ਕੇ ਜਿਵੇਂ ਵੀ ਨਵੇਂ ਲਾਇਸੈਂਸ ਵਗੈਰਾ ਜੋ ਹੈ ਉਹ ਨਹੀਂ ਦੇ ਰਹੇ, ਫ੍ਰੈਕਸ਼ਿੰਗ ਕਰਨ ਅਲਾਊ ਨਹੀਂ ਕਰ ਰਹੇ ਉਹ ਰਾਈਟ. ਸੋ ਉਹਦੇ ਬਾਅਦ ਕਿਉਂਕਿ ਸਾਨੂੰ ਚੀਪੈਸਟ ਐਨਰਜੀ ਇਹੀ ਹੈ ਆਪਣੇ ਕੋਲੇ ਰਾਈਟ, ਜਿਹੜਾ ਫੋਸਿਲ ਓਇਲ ਆਪਾਂ ਜਿਹਨੂੰ ਕਹਿੰਦੇ ਹਾਂ, ਜਿਹਦੇ ਵਿੱਚ ਕੋਲ ਵੀ ਹੋ ਗਿਆ ਤੁਹਾਡਾ, ਫਿਊਲ ਵੀ ਹੋ ਗਿਆ, ਗੈਸਿਸ ਵੀ ਹੋ ਗਿਆ, ਨੈਚੁਰਲ ਗੈਸ ਵੀ ਹੋ ਗਈਆਂ, ਕਿਉਂਕਿ ਉਹਨੂੰ ਕੈਰੀ ਕਰਨਾ ਵੀ ਈਜ਼ੀ ਹੈਗਾ, ਦੂਸਰੇ ਤਰੀਕੇ ਨਾਲ ਸਸਤੀ ਹੈ ਇਹ. ਬਟ ਜੇ ਹੁਣ ਆਪਾਂ ਉਹੀ ਕੰਪੇਅਰ ਕਰੀਏ, ਇਹ ਕਹਿੰਦੇ ਵੀ ਅਸੀਂ ਇਹਨੂੰ ਓਵਰਨਾਈਟ ਟਰਨ ਕਰਕੇ ਇਹਨੂੰ ਅਸੀਂ ਸੋਲਰ ਤੇ ਕਰ ਦਾਂਗੇ, ਹਾਊ ਇਜ਼ ਦੈਟ ਪੋਸੀਬਲ ਰਾਈਟ. ਉਹਨੂੰ ਬਹੁਤ ਟਾਈਮ ਲੱਗਣਾ. ਓਕੇ, ਹੁਣ ਇਹਦੇ ਜੇ ਆਪਾਂ ਕੰਪੇਅਰ ਕਰਦੇ ਹਾਂ ਕਿ ਸਭ ਹੁਣ ਜਾ ਰਹੇ ਹੈਗੇ ਇਲੈਕਟ੍ਰੀਕਲ ਕਾਰਸ ਤੇ ਟਰੱਕਸ ਦੇ ਉੱਤੇ ਵੀ ਵਰਕਿੰਗ ਹੋ ਰਹੀ ਹੈ. ਫੋਰ ਐਗਜ਼ਾਮਪਲ ਜਿਵੇਂ ਹੁਣ ਐਮਾਜ਼ੋਨ ਨੇ ਆਰਡਰ ਕੀਤਾ ਹੈਗਾ, ਉਹਨਾਂ ਨੇ 1,00,000 ਟਰੱਕ ਉਹਨਾਂ ਨੇ ਆਰਡਰ ਕੀਤੇ ਹੈ ਆਪਦੇ ਓਪਰੇਸ਼ਨਸ ਵਾਸਤੇ, ਜੋ ਕਿ ਲਾਸਟ ਮਿਨਟ ਮਾਈਲ ਜਿਹਨੂੰ ਕਹਿੰਦੇ ਹੈਗੇ, ਜੋ ਕਿ ਮੋਰ ਟੂਵਰਡਸ 200 miles ਦੇ ਰੇਡੀਅਸ ਜਿਹਨਾਂ ਨੇ ਟਰੱਕਸ ਨੇ ਚੱਲਣਾ ਹੈਗਾ ਲੋਕਲ ਡਿਲੀਵਰੀਸ ਵਾਸਤੇ, ਉਹਨਾਂ ਵਾਸਤੇ ਇਹ ਵਰਕ ਕਰਦਾ ਹੈਗਾ. ਜੇ ਉਹਨਾਂ ਨੂੰ 1,00,000 ਟਰੱਕ ਦੇ ਵੀ ਦਿੰਦੇ ਹੈਗੇ ਰਾਈਟ, ਐਂਡ ਜਸਟ ਟੂ ਲੈਟ ਯੂ ਨੋ ਕਿ ਜਿਹੜੇ ਟਰੱਕਰਸ ਹੈ, ਜਿਹਨੇ ਟਰੱਕਸ ਹੈਗੇ ਆ ਔਨ ਦਾ ਰੋਡ, ਦੇ ਆਰ ਲੈਸ ਦੈਨ 5% ਆਫ ਦੀ ਟੋਟਲ ਆਟੋਮੋਬਲਸ. ਜਿੰਨੀਆਂ ਵੀ ਕਾਰਾਂ, ਜੀਪਾਂ, ਹੋਰ ਜਿੰਨੇ ਵੀ ਆਪਣੇ ਸੁਵਿਧਾ ਦੇ ਸਾਧਨ ਹੈਗੇ ਆ ਸੜਕ ਤੇ ਚੱਲਦੇ ਆ ਅਮੈਰੀਕਾ ਦੇ ਵਿੱਚ, ਟਰੱਕ ਸਿਰਫ ਲੈਸ ਦੈਨ 5% ਉਹਦੇ ਚੋਂ. ਸਿਧਾਰਥ ਜੀ, ਆਮ ਸੋ ਸੋਰੀ, ਕੁਇਕ ਮੈਂ ਤੁਹਾਡੇ ਤੋਂ ਇੱਕ ਇਨਫੋਰਮੇਸ਼ਨ ਲੈਣਾ ਚਾਹੁੰਦੀ, ਇਫ ਯੂ ਹੈਵ ਇਟ, ਅਗਰ ਇਹ ਨੰਬਰ ਤੁਹਾਡੇ ਕੋਲ ਆਫ ਦਾ ਟਾਪ ਆਫ ਯੂਅਰ ਹੈਡ ਅਵੇਲੇਬਲ ਹੈ, ਤੁਸੀਂ ਕਿਹਾ ਕਿ ਟਰੱਕ ਸਿਰਫ ਤਾਂ ਸਿਰਫ 5% ਹੈਗੀ ਆਫ ਆਲ ਦਾ ਵਹੀਕਲਸ ਦੈਟ ਆਰ ਔਨ ਦਾ ਰੋਡ ਟੂਡੇ ਇਨ ਦਾ ਯੂਨਾਈਟਿਡ ਸਟੇਟਸ. ਇਫ ਵੀ ਹੈਵ ਟੂ ਕੰਪੇਅਰ ਦੈਟ ਟੂ ਇਮਿਸ਼ਨਸ, ਟਰੱਕਸ ਦੀ ਕਿੰਨੀ ਕੁ ਇਮਿਸ਼ਨਸ ਹੈਗੀ ਪਰਸੈਂਟੇਜ ਬਾਏ ਕੰਪੇਅਰ ਟੂ ਦਾ ਰੈਸਟ ਆਫ ਦਾ ਵਹੀਕਲਸ, ਅਗਰ ਇਹ ਨੰਬਰ ਤੁਹਾਡੇ ਕੋਲ ਅਵੇਲੇਬਲ ਹੈਗਾ ਤੁਸੀਂ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ? ਨਹੀਂ, ਮੇਰੇ ਕੋਲ ਨਹੀਂ, ਮੇਰੇ ਕੋਲ ਨੰਬਰ ਅਵੇਲੇਬਲ ਨਹੀਂ ਹੈ. ਆਈ ਡਿਡਨਟ ਸਟੱਡੀ, ਆਈ ਵਾਸਨਟ ਈਵਨ ਐਕਸਪੈਕਟਿੰਗ ਟੂ ਬੀ ਹੇਅਰ. ਨੈਕਸਟ ਟਾਈਮ ਆਈਲ ਆਸਕ ਯੂ ਦੈਟ ਔਨ ਦ ਟੀਵੀ. ਜੀ ਜੀ, ਆਫ ਕੋਰਸ. ਲੇਕਿਨ ਜੇ ਆਪਾਂ ਨੂੰ ਕੰਪੇਅਰ ਵੀ ਕਰੀਏ, ਹੁਣ ਇਹਨੂੰ ਟਰਨ ਕਰਨਾ ਈਜ਼ੀ ਨਹੀਂ ਹੈਗਾ, ਕਿਉਂਕਿ ਇਹਦੇ ਜਿਹੜਾ ਇਫੈਕਟ ਜਿਹੜਾ ਜ਼ਿਆਦਾ ਪਊਗਾ ਉਹ ਲੋਕਲ ਟਰੱਕਰਸ ਨੂੰ ਜ਼ਿਆਦਾ ਪੈਣਾ ਹੈਗਾ, ਕਿਉਂਕਿ ਲੌਂਗ ਹੋਲ 'ਤੇ ਉਹਨਾਂ ਨੂੰ ਦੂਜੇ ਟਰੱਕ ਰੱਖਣੇ ਹੀ ਪੈਣੇ ਆ ਜਿਹੜੇ ਕਿ ਨੈਚੁਰਲ ਫੋਸਿਲ ਓਇਲ ਦੇ ਨਾਲ ਜਿਹੜੇ ਕਿ ਚੱਲਦੇ ਹੈਗੇ ਰਾਈਟ. ਪਰ ਇਹਨਾਂ ਵਾਸਤੇ ਬਹੁਤ ਵੱਡਾ ਇਨਫਰਾਸਟ੍ਰਕਚਰ ਚਾਹੀਦਾ, ਇਟਸ ਨਾਟ ਅ ਈਜ਼ੀ ਥਿੰਗ. ਮੇ ਬੀ ਅਨਦਰ 20 years, ਮੇ ਬੀ 30 years ਕਿ ਸਾਰੇ ਟਰੱਕ ਜਿਹੜੇ ਹੋ ਜਾਣਗੇ ਉਹ ਹੋ ਸਕਦਾ ਇਲੈਕਟ੍ਰਿਕ ਹੋ ਜਾਣ ਉਹ, ਜੇ ਇੰਨਾ ਪ੍ਰੋਡਿਊਸ ਕਰ ਸਕੇ. ਪਰ ਉਹਦੇ ਵਿੱਚ ਜਿਹੜੇ ਛੋਟੇ ਟਰੱਕਿੰਗ ਕੰਪਨੀਜ਼ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਮਾਰ ਪੈਣੀ ਹੈ. ਜੀ ਬਿਲਕੁਲ, ਇਟਸ ਵੈਰੀ ਯੈਸ. I mean, I think that's a valid point jo tusi kiya, and I think that's a pretty a cheez ta sanu ek trend de taur te har ek passe vekhan nu mildi hai. Jadon vi eho ji koi government federal level da action hunda hai vadde level te, sab to pehle jo chote members hunde hai us community de oh zyada impact hunde, jo ta vadde hai unna ta vaddi sahulata vi hagiyan, they will be fine to some extent, right? But small businesses nu impact hoega. Siddharth ji, tusi sanu hun dassya, I mean, you
you've told us that, you know, once again, sanu itthe koi immediately ਡਰਨ ਦੀ ਲੋੜ ਨਹੀਂ ਹੈ ਜੋ ਸਮਾਲ ਬਿਜ਼ਨਸ ਜਾਂ ਸਮਾਲ ਟਰਾਂਸਪੋਰਟੇਸ਼ਨ ਬਿਜ਼ਨਸਮੈਨ ਸਾਡੇ ਨਾਲ ਜੁੜੇ ਹੋਏ ਆ ਵੇਖ ਰਹੇ ਆ ਸਾਨੂੰ ਇਸ ਪ੍ਰੋਗਰਾਮ ਦੇ ਵਿੱਚ ਕਿ ਓਵਰਨਾਈਟ ਤਾਂ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਇੰਪਲੀਮੈਂਟ ਹੋਏਗੀ ਬਟ ਆਬਵੀਅਸਲੀ ਯੂ ਨੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੈਨ ਐਕਸਪੈਕਟਡ ਈਵਨ ਪ੍ਰੈਜ਼ੀਡੈਂਟ ਬਾਈਡਨ ਉਹਨਾਂ ਦੇ ਵੀ ਆਪਣੇ ਗੋਲਸ ਹੀ ਇਜ਼ ਪੁੱਟ ਫੋਰ ਦੀ ਐਂਡ ਆਫ ਦ ਡੈਕੇਡ ਰਾਈਟ ਸੋ ਵੇਅਰ ਐਟ ਦ ਸਟਾਰਟ ਆਫ ਅ ਨਿਊ ਡੈਕੇਡ ਸੋ ਉਹਨਾਂ ਦੇ ਆਪਦੇ ਵੱਲੋਂ ਉਹ ਕਹਿ ਰਹੇ ਕਿ ਸਾਨੂੰ ਐਟਲੀਸਟ 8-9 ਸਾਲ ਤੋਂ ਲੱਗਣਗੇ ਹੋਰ ਇਸ ਚੀਜ਼ ਨੂੰ ਇੰਪਲੀਮੈਂਟ ਕਰਨ ਲਈ ਤੁਹਾਡੇ ਵੱਲੋਂ ਉਹ ਟਾਈਮਲਾਈਨ ਹੋਰ ਵੀ ਲੰਬੀ ਹੈ ਸਾਡੇ ਹੋਰ ਵੀ ਗੈਸਟਸ ਨੇ ਇਹੀ ਕਿਹਾ ਕਿ ਟਾਈਮਲਾਈਨ ਲੰਬੇ ਸਮੇਂ ਦੀ ਹੋਏਗੀ overnight nahi hoega but is there anything we can expect overnight I mean I know you're not a political person and is it cheez de vich bahut vadde level te political movement vekhn nu sanu chahidi hai is it cheez de vich movement vekhn layi but you know president biden does have a majority you know and there are things that he can do short term de vich ਉਹ ਕੀ ਕੁਛ ਇੰਪਲੀਮੈਂਟ ਕਰ ਸਕਦੇ ਆ ਜੋ ਟਰਾਂਸਪੋਰਟੇਸ਼ਨ ਇੰਡਸਟਰੀ ਨੂੰ ਯੂ ਨੋ ਇਨ ਦ ਨੈਕਸਟ ਕਪਲ ਆਫ ਈਅਰਸ ਇੰਪੈਕਟ ਕਰ ਸਕਦਾ ਹੈ ਮੈਨੂੰ ਲੱਗਦਾ ਹੀ ਉਹ ਕੁਝ ਵੀ ਕਰ ਸਕਦੇ ਟੂ ਬੀ ਆਨੈਸਟ ਵਿਦ ਯੂ ਪਾਲਿਸੀਜ਼ ਬਣਦੀਆਂ ਪਾਲਿਸੀਜ਼ ਦੇ ਉੱਤੇ ਆਰਗੂਮੈਂਟਸ ਹੁੰਦੇ ਆ ਆਰਗੂਮੈਂਟਸ ਤੋਂ ਬਾਅਦ ਅਪਰੂਵਲ ਹੁੰਦੇ ਆ ਤੇ ਫਿਰ ਉਹਨੇ ਇੰਪਲੀਮੈਂਟੇਸ਼ਨ ਹੁੰਦੀ ਹੈਗੀ ਠੀਕ ਹੈ ਜੀ ਜੇ ਹਜੇ ਤੱਕ ਤਾਂ ਕਰੋਨਾ ਦਾ ਇੰਪੈਕਟ ਹੀ ਖਤਮ ਨਹੀਂ ਹੋਇਆ ਹੁਣ ਦੁਬਾਰਾ ਤੋਂ ਲੋਕਡਾਊਨ ਹੋਣਾ ਸ਼ੁਰੂ ਹੋ ਗਿਆ ਅਮਰੀਕਾ ਦੇ ਵਿੱਚ ਹਜੇ ਵੀ ਕਿੰਨੀ ਜ਼ਿਆਦਾ ਸ਼ੋਰਟੇਜ ਹੈ ਅੱਜ ਦੇ ਟਾਈਮ ਦੇ ਵਿੱਚ 35,000 ਡਰਾਈਵਰਸ ਦੀ ਸ਼ੋਰਟੇਜ ਹੈਗੀ ਟਰੱਕ ਡਰਾਈਵਰਸ ਦੀ ਮੈਂ ਗੱਲ ਕਰ ਰਿਹਾ 35,000 ਦੀ ਹਾਂਜੀ ਠੀਕ ਹੈ ਜੀ ਸਾਡੇ ਪਹਿਲਾਂ ਪ੍ਰੈਜ਼ੀਡੈਂਟ ਸੀਗੇ ਹਰੇਕ ਸਾਲ ਅਮਰੀਕਾ ਦੇ ਵਿੱਚੋਂ ਇੱਕ ਕੋਟਾ ਨਿਕਲਦਾ ਹੈ ਵੀ ਆਪਣੀ ਇੰਨੇ ਪਰਸੈਂਟ ਲੇਬਰ ਆਪਾਂ ਬਾਹਰਲੀ ਕੰਟਰੀਜ਼ ਚੋਂ ਲੈ ਕੇ ਆਉਣੀ ਜਿਹਦੇ ਵਿੱਚ ਵਾਈਟ ਕਾਲਰ ਵੀ ਹੁੰਦੇ ਆ ਤੇ ਬਲੂ ਕਾਲਰ ਵੀ ਹੁੰਦੇ ਰਾਈਟ ਆਪਣਾ ਇੰਡੀਆ ਵਾਈਟ ਕਾਲਰ ਦੇ ਵਿੱਚ ਜ਼ਿਆਦਾ ਮੰਨਿਆ ਜਾਂਦਾ ਆਪਾਂ ਇੰਡੀਆ ਤੋਂ ਕੋਈ ਮਕੈਨਿਕ ਨਹੀਂ ਲੈ ਕੇ ਆ ਸਕਦੇ ਕੋਈ ਡਰਾਈਵਰ ਨਹੀਂ ਲੈ ਕੇ ਆ ਸਕਦੇ ਉਹ ਤਰੀਕੇ ਦੀ ਆਪਾਂ ਲੇਬਰ ਨਹੀਂ ਲੈ ਕੇ ਆ ਸਕਦੇ ਠੀਕ ਹੈ ਜੀ ਤਾਂ ਹੁਣ ਜਿਹੜੇ ਹੈ ਇਹ ਸਾਰੇ ਜਿਹੜੇ ਹੈ ਵੀ ਨੇੜੇ ਨੇੜੇ ਅਮਰੀਕਾ ਦੇ ਜਿਹੜੀਆਂ ਨੇੜੇ ਜਿਹੜੀ ਕੰਟਰੀਜ਼ ਹੈਗੇ ਲੇਬਰ ਹੈ ਉੱਥੋਂ ਆਉਂਦੀ ਹੈਗੀ ਉਹ ਸਭ ਕੁਛ ਰੁਕਿਆ ਹੋਇਆ ਹੈਗਾ ਤਾਂ ਪਹਿਲਾਂ ਹੀ ਸ਼ੋਰਟੇਜ ਸੀਗੀ ਹੁਣ ਹੋਰ ਸ਼ੋਰਟੇਜ ਹੋ ਗਈ ਜਿਹੜੇ ਟਰੱਕ ਡਰਾਈਵਰ ਸੀ ਪਹਿਲਾਂ ਜਿਹੜੇ ਬਜ਼ੁਰਗ ਹੈਗੇ ਦੇ ਹੈਵ ਬੀਨ ਡਰਾਈਵਿੰਗ ਫਰ ਲਾਸਟ 20-30 ਇਅਰਸ ਦੇ ਆਰ ਕਮਿੰਗ ਕਲੋਜ਼ ਟੂ ਰਿਟਾਇਰਮੈਂਟ ਨਵੀਂ ਜਨਰੇਸ਼ਨ ਆ ਨਹੀਂ ਰਹੀ ਹੈਗੀ ਤਾਂ ਪਹਿਲਾਂ ਉਹ ਰਿਕੁਆਇਰਮੈਂਟ ਤੁਸੀਂ ਕਿੱਥੋਂ ਪੂਰੀ ਕਰੋਗੇ ਇਹ ਤਾਂ ਜੇ ਇੱਕ ਵਾਰ ਇਹ ਕਹਿਤਾ ਜੀ ਹਾਂਜੀ ਮੰਨ ਲਓ ਫੋਰ ਇੰਸਟੈਂਟ ਈਵਨ ਦੋ ਦੇ ਸੇ ਨੈਕਸਟ ਈਅਰ ਵੀ ਗੋਨਾ ਸਟਾਪ ਆਲ ਦ ਡੀਜ਼ਲ ਟਰੱਕਸ ਇਨ ਸਰਟਨ ਏਰੀਆਸ ਤਾਂ ਉਹ ਪਹਿਲਾਂ ਹੀ ਨਹੀਂ ਪੂਰੀ ਰਿਕੁਆਇਰਮੈਂਟ ਹੈਗੀ ਉਹ ਜੇ ਉਹ ਰੁਕ ਜਾਣਗੇ ਡਰਾਈਵਰ ਦੀ ਸ਼ੋਰਟੇਜ ਆਏਗੀ ਫਿਰ ਟਰੱਕਸ ਦੀ ਸ਼ੋਰਟੇਜ ਹੋਰ ਹੋ ਜਾਣੀ ਹੈਗੀ ਤਾਂ ਲੋਕਾਂ ਨੇ ਤਾਂ ਗਰੋਸਰੀਜ਼ ਲੈਣੀ ਹੈ ਉਹ ਕਿੱਥੋਂ ਆਉਣਗੀਆਂ ਉਹ ਕੌਣ ਉਹਨਾਂ ਨੂੰ ਲਿਆ ਕੇ ਦੂਗਾ ਜਿਹੜੀਆਂ ਵੀ ਪਾਲਿਸੀਜ਼ ਹੁੰਦੀਆਂ ਆਪਾਂ ਕਹਿਣੀਆਂ ਬਹੁਤ ਆਸਾਨ ਹੁੰਦੀਆਂ ਹੈਗੀਆਂ ਆਪਣੇ ਘਰ ਦੇ ਵਿੱਚ ਵੀ ਇੱਕ ਪਾਲਿਸੀ ਬਣਾ ਦੀ ਨਾ ਆਪਾਂ ਸ਼ਾਮ ਨੂੰ ਕਹਿ ਦਈਏ ਵੀ ਜੀ 8 ਵਜੇ ਤੋਂ ਬਾਅਦ ਕੋਈ ਫੋਨ ਨਹੀਂ ਚੱਕੋ ਸਾਰੇ ਇਕੱਠੇ ਬਹਿ ਕੇ ਖਾਣਾ ਖਾਵਾਂਗੇ ਰਾਈਟ ਤੁਹਾਡੇ ਜਵਾਕ ਘਰ ਛੱਡ ਕੇ ਭੱਜ ਜਾਣਗੇ ਜੀ ਐਗਜ਼ੈਕਟਲੀ ਉਹ ਪਾਲਿਸੀ ਨੂੰ ਨਹੀਂ ਇੰਪਲੀਮੈਂਟ ਕਰ ਸਕਦੇ ਨਹੀਂ ਅੱਜ ਕੱਲ ਤਾਂ ਇਹੋ ਜਿਹਾ ਮਾਹੌਲ ਹੈ ਸਿਧਾਰਥ ਜੀ ਜਵਾਕ ਤਾਂ ਛੱਡੋ ਸਾਡੇ ਬਜ਼ੁਰਗ ਵੀ ਫੋਨ ਦੇ ਨਾਲ ਜੁੜੇ ਹੋਏ ਹੈ ਮਤਲਬ ਉਹਨਾਂ ਨੂੰ ਵੀ ਉਨੀ ਕੀ ਐਡਿਕਸ਼ਨ ਹੋਈ ਹੈ ਸੋ ਤੁਸੀਂ ਸਿਰਫ ਇਹ ਯੂਥ ਤੇ ਨਾ ਪਾਓ ਇਹ ਦੋਨੋਂ ਪਾਸੇ ਗੱਲ ਜਾਂਦੀ ਹੈ ਬਟ ਨੋ ਬਟ ਆਈ ਐਗਰੀ ਐਂਡ ਯੂ ਨੋ ਇਸ ਚੀਜ਼ ਦੇ ਨਾਲ ਆਈ ਥਿੰਕ ਸਾਰੇ ਸਹਿਮਤੀ ਰੱਖਦੇ ਹੈ ਕਿ ਇਸ ਕੰਟਰੀ ਦੀ ਕਿੰਨੀ ਕੁ ਵੱਡੀ ਰਿਲਾਇੰਸ ਹੈ ਟਰਾਂਸਪੋਰਟੇਸ਼ਨ ਇੰਡਸਟਰੀ ਤੇ ਕਿ ਜੋ ਭਾਵੇਂ ਉਹ ਤੁਹਾਡੀ ਗਰੋਸਰੀ ਹੋਏ ਜਾਂ ਤੁਹਾਡੇ ਅਸੈਂਸ਼ਲ ਆਈਟਮਸ ਹੋਣ ਸਾਡੇ ਪਹਿਲੇ ਗੈਸਟ ਸਾਨੂੰ ਦੱਸ ਰਹੇ ਸੀ ਕੋਵਿਡ ਦੇ ਵਿੱਚ ਹੀ ਅਸੈਂਸ਼ਲ ਮੈਡੀਕਲ ਸਪਲਾਈਜ਼ ਦੀ ਲੋੜ ਸੀਗੀ ਅਤੇ ਟਰਾਂਸਪੋਰਟੇਸ਼ਨ ਟਰੱਕਿੰਗ ਇੰਡਸਟਰੀ ਉਸ ਨੀਡ ਨੂੰ ਪੂਰਾ ਕਰਦੀ ਹੈ ਅਤੇ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਲਾਚਾਰ ਕਰ ਸਕਦੇ ਹੋ ਯੂ ਕੈਂਟ ਦ ਕੰਟਰੀ ਇਜ਼ ਟੂ ਰਿਲਾਇੰਟ ਔਨ ਦੈਮ ਸਿਧਾਰਥ ਜੀ ਯੂ ਨੋ ਅਨਫੋਰਚੁਨੇਟਲੀ ਸਮਾਂ ਸਾਨੂੰ ਇੱਥੇ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ ਆਈ ਲਵ ਟੂ ਆਸਕ ਯੂ ਯੂ ਨੋ ਟਨਸ ਆਫ ਮੋਰ ਕੁਐਸਚਨਸ ਬਟ ਜ਼ਰੂਰ ਤੁਹਾਨੂੰ ਵਾਪਸ ਆ ਕੇ ਇਹ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਨੀ ਪਏਗੀ ਇਟਸ ਅ ਡਿਵੈਲਪਿੰਗ ਸਟੋਰੀ ਐਂਡ ਅ ਬਿਗ ਵਨ ਟੂ ਵਾਚ ਖਾਸ ਕਰਕੇ ਸਾਡੀ ਕਮਿਊਨਿਟੀ ਲਈ ਜੋ ਇੰਨੀ ਵੱਡੇ ਲੈਵਲ ਤੇ ਇਨਵੋਲਵਡ ਹੈ ਟਰਾਂਸਪੋਰਟੇਸ਼ਨ ਇੰਡਸਟਰੀ ਦੇ ਵਿੱਚ ਬਟ ਥੈਂਕ ਯੂ ਫਾਰ ਯੂਰ ਟਾਈਮ ਵਾਂਸ ਅਗੇਨ ਸਿਧਾਰਥ ਮਹੰਤ CEO ਫਾਊਂਡਰ ਆਫ ਮਹੰਤ ਟਰਾਂਸਪੋਰਟ ਐਸ ਵੈਲ ਐਸ ਮੈਂਬਰ ਆਫ ਦ ਫੈਡਰਲ ਮੋਟਰ ਕੈਰੀਅਰ ਸੇਫਟੀ ਐਡਮਿਨਿਸਟ੍ਰੇਸ਼ਨ ਜੋ ਫੈਡਰਲ ਬਾਡੀ ਹੈਗੀ ਜੋ ਰੂਲਸ ਬਣਾਉਂਦੀ ਹੈ ਰੈਗੂਲੇਸ਼ਨਸ ਬਣਾਉਂਦੀ ਹੈ ਵਿਚ ਆਰ ਦੈਨ ਇਨਫੋਰਸਡ ਬਾਈ ਦ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਐਂਡ ਆਲਸੋ ਯੂ ਸਟਾਰਟਡ ਯੂਰ ਓਨ ਐਡਵਾਈਜ਼ਰੀ ਬੋਰਡ ਦੀ ਡਿਵਰਸ ਇੰਡੀਆਨਾ ਡਿਵਰਸ ਟਰੱਕਰਸ ਐਸੋਸੀਏਸ਼ਨ ਟੂ ਗੈਟ ਮੈਂਬਰਸ ਆਫ ਆਰ ਕਮਿਊਨਿਟੀ ਹੂ ਆਰ ਇਨ ਦਿਸ ਇੰਡਸਟਰੀ ਟੁਗੈਦਰ ਥੈਂਕ ਯੂ ਸੋ ਮਚ ਫੋਰ ਯੂਰ ਟਾਈਮ ਸਿਧਾਰਥ ਜੀ ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ
ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਵਨਸ ਅਗੇਨ ਇਟਸ ਅ ਬਿਗ ਸਟੋਰੀ ਅਤੇ ਕਿਸ ਤਰ੍ਹਾਂ ਪ੍ਰੈਜੀਡੈਂਟ ਬਾਈਡਨ ਅਤੇ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਕਲਾਈਮੇਟ ਚੇਂਜ ਨੂੰ ਟੈਕਲ ਕਰਦੀ ਹੈ। ਮੈਂ ਸਿਰਫ ਕੁਛ ਲਫ਼ਜ਼ ਤੁਹਾਡੇ ਨਾਲ ਪ੍ਰੋਗਰਾਮ ਦੀ ਸਮਾਪਤੀ ਦੇ ਵਿੱਚ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਭਾਵੇਂ ਤੁਸੀਂ ਰਿਪਬਲਿਕਨ ਹੋ ਡੈਮੋਕਰੈਟ ਹੋ, ਕੋਈ ਵੀ ਇਸ ਗੱਲ ਤੋਂ ਡਿਸਗਰੀ ਨਹੀਂ ਕਰ ਸਕਦਾ ਕਿ ਪਿਛਲੇ 4 ਸਾਲਾਂ ਦੇ ਵਿੱਚ ਕਲਾਈਮੇਟ ਅਤੇ ਇਨਵਾਇਰਮੈਂਟ ਯੂਨਾਈਟਿਡ ਸਟੇਟਸ ਦੀ ਪ੍ਰਾਇੋਰਟੀ ਨਹੀਂ ਸੀਗੀ। ਹੁਣ ਇੱਕ ਨਵੀਂ ਐਡਮਿਨਿਸਟ੍ਰੇਸ਼ਨ ਇਸ ਏਜੰਡੇ ਨੂੰ ਇੱਕ ਪ੍ਰਾਇੋਰਟੀ ਬਣਾ ਕੇ ਚੱਲ ਰਹੀ ਹੈ। ਆਈ ਥਿੰਕ ਮੇਰਾ ਆਪ ਦਾ ਓਪੀਨੀਅਨ ਹੈ ਦੈਟ ਦਿਸ ਇਜ਼ ਅ ਗੁੱਡ ਥਿੰਗ ਫੋਰ ਆਲ ਆਫ ਅਸ। ਇੱਥੇ ਸਿਰਫ ਸਾਨੂੰ ਇਹ ਡਿਸਾਈਡ ਕਰਨਾ ਹੈ ਕਿ ਜਦੋਂ ਤੁਸੀਂ ਇਨਵਾਇਰਮੈਂਟ ਨੂੰ ਪ੍ਰਾਇੋਰਟੀ ਬਣਾਉਂਦੇ ਹੋ ਉਹਦੇ ਵਿੱਚ ਕੀ ਕੁਛ ਤੁਹਾਨੂੰ ਸੈਕਰੀਫਾਈਸ ਕਰਨਾ ਪਊਗਾ ਟੂ ਇਨਸ਼ੋਰ ਦੈਟ ਤੁਸੀਂ ਇਨਵਾਇਰਮੈਂਟ ਨੂੰ ਉਹਦਾ ਦੇਖਭਾਲ ਕਰ ਰਹੇ ਹੋ, ਉਹਦੀ ਟੇਕ ਕੇਅਰ ਕਰ ਰਹੇ ਹੋ ਅਤੇ ਜੋ ਚੀਜ਼ਾਂ ਇਨਵਾਇਰਮੈਂਟ ਨੂੰ ਡੈਮੇਜ ਕਰਦੀਆਂ ਉਹਨਾਂ ਨੂੰ ਨਹੀਂ ਕਰ ਰਹੇ। ਸੋ ਉਹਦੇ ਵਿੱਚ ਟਰਾਂਸਪੋਰਟੇਸ਼ਨ ਵੀ ਆਉਂਦੀ ਹੈ, ਉਹਦੇ ਵਿੱਚ ਤੁਹਾਡੇ ਬਿਜ਼ਨਸਿਸ ਵੀ ਇੰਪੈਕਟ ਹੋਣਗੇ, ਇਕੋਨਮੀ ਇੰਪੈਕਟ ਹੋਏਗੀ। ਬਟ ਜੋ ਤੁਸੀਂ ਵੱਡੇ ਲੈਵਲ 'ਤੇ ਕੋਈ ਵੀ ਚੇਂਜ ਲੈ ਕੇ ਆਉਣਾ ਹੈ ਦੈਨ ਯੂ ਹੈਵ ਟੂ ਮੇਕ ਬਿਗ ਮੂਵਸ। ਇਟ ਸਟਾਰਟਸ ਵਿਦ ਬਿਗ ਪ੍ਰਪੋਜ਼ਲਸ, ਬਿਗ ਪ੍ਰੋਮਿਸਿਸ, ਜਿੱਦਾਂ ਪ੍ਰੈਜ਼ੀਡੈਂਟ ਬਾਈਡਨ ਨੇ ਅੱਜ ਆਪਣੇ ਇਸ ਵਰਚੁਅਲ ਕਲਾਈਮੇਟ ਸਮਿਟ ਦੇ ਵਿੱਚ ਅਨਾਊਂਸ ਕੀਤੇ। ਵਨਸ ਅਗੇਨ ਇਟਸ ਅਰਥ ਡੇ, ਸੋ ਆਈ ਥਿੰਕ ਇੰਨਾ ਕੁ ਤਾਂ ਬੰਦਾ ਸੀਗਾ। ਲੈਟਸ ਸੀ ਕਿ ਕਿਸ ਤਰ੍ਹਾਂ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਅਤੇ ਜੋ ਪੋਲੀਟੀਕਲ ਸਿਨੈਰੀਓ ਡਿਵੈਲਪ ਹੋ ਰਿਹਾ ਕਾਂਗਰਸ ਦੇ ਵਿੱਚ, ਕਿਸ ਤਰ੍ਹਾਂ ਉਹ ਇਨ ਪ੍ਰੋਮਿਸਿਸ ਨੂੰ ਐਕਸ਼ਨ ਦੇ ਵਿੱਚ ਕਨਵਰਟ ਕਰਦੇ ਹਾਂ। ਵਨਸ ਅਗੇਨ ਇਹ ਸਟੋਰੀ ਡਿਵੈਲਪਿੰਗ ਹੈ, ਇਹਦੇ 'ਤੇ ਵੱਖ ਵੱਖ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਅਤੇ ਤੁਸੀਂ ਵੀ ਆਪਣੇ ਕੁਐਸਚਨਸ, ਕਮੈਂਟਸ ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਸਾਂਝੇ ਕਰ ਸਕਦੇ ਹੋ। info@justbroadcasting.com, ashmita@justbroadcasting.com। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।